गाइए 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 की महिमा करिए। तेरा नाम प्रेज़ लॉर्ड तेरा नाम ले ले कर क्या लाभ होगा जीत कर इस दुनिया को, क्या लाभ होगा जीत कर इस दुनिया को, क्या खोकर इस आत्मा को, क्या पाएगा तू जीत कर इस दुनिया को, क्या लाभ होगा जीत कर इस दुनिया को। यीशु के पास तुझे यीशु बुला, आमीन। ओ आजा यीशु के पास, गाइए गाइए यीशु बुला रहा। आमीन आमीन आमीन। तेरा नाम ले लेकर प्रेज आमीन। तेरा नाम ले लेकर यीशु बुला रहा, यीशु बुला रहा, तेरा नाम ले ले कर, तेरा नाम ले ले कर तुझे यीशु रहा, यीशु बुला रहा, यीशु बुला रहा, तेरा नाम मिले ले कर तुझे यीशु बुला रहा, तेरा नाम मिले ले कर तुझे यीशु बुला रहा। थैंक यू होली स्पिरिट। यीशु बुलाता तुम्हें, यीशु बुलाता तुम्हें, बड़ी चाह से तुमको बाहों में ले ले। यीशु बुलाता तुम्हें, बड़ी चाह से तुमको बाहों में ले। यीशु बुलाता तुम्हें, दुख की गहराइयों में,
देगा वो शांति तुम्हें दुख की गहराइयों में, देगा वो शांति तुम्हें सो समझ कर उसको निहारो, आनंद अनोखा वो देगा तुम्हें, सो समझ कर उसको निहारो, आनंद अनोखा देगा तुम्हें। यीशु बुलाता तुम्हें, यीशु बुलाता तुम्हें, यीशु बुलाता तुम्हें, यीशु बुलाता तुम्हें, बड़ी चाह से तुमको बाहों में ले ले। यीशु बुलाता तुम्हें, अगर तेरा दिल दुखी हो देगा वो शांति तुम्हें, अगर तेरा दिल दुखी हो देगा वो शांति तुम्हें, अपनी आंखों की पुतली जैसे वो सच्ची सुरक्षा देगा तुम्हें, अपने आंखों की पुतली जैसे वो सच्ची सुरक्षा देगा तुम्हें। यीशु बुलाता तुम्हें, यीशु बुलाता तुम्हें, यीशु बुलाता तुम्हें, यीशु बुलाता तुम्हें, बड़ी चाह से तुमको बाहों में ले ले। यीशु बुलाता तुम्हें, बड़ी चाह से तुमको बाहों में ले ले। यीशु बुलाता तुम्हें, आए हैं हम तेरे चरणों में लेकर हम स्तुति, आए तेरे चरणों में कर हम स्तुति, हालेलुया हालेलुया हालेलुया। आमीन। आए हैं
चरणों में लेकर स्तुति आए हैं तेरे चरणों में लेकर हम हल स्तुति आए हैं हम तेरे चरणों में लेकर हम स्तुति हम तैयार हैं यीशु तेरे लिए जल्दी आ तू हमको ले ले हम तैयार हैं यीशु तेरे लिए जल्दी आ तू हमको ले ले हम तैयार हैं यीशु तेरे लिए जल्दी आ तू हमको ले हम बच्चे हैं पर पिता के चलना है हमें वचनों में हम बच्चे हैं पर पिता के चलना है हमें वचनों में हालेलुया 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 उठाते हैं तेरा नाम तेरी स्तुति करते हुए उठाते हैं तेरा नाम तेरी स्तुति करते हुए घुटनों पर हम आ
करते हैं तुझसे प्रार्थना, घुटनों पर हाथ करते हैं तुझसे प्रार्थना, क्यों ना हम गाए करते हुए घुटनों पर करते हैं तुझसे प्रार्थना, घुटनों पर करते हैं तुझसे प्रार्थना, ओ हम गाए प्रभु की महिमा, ओ फिर से अरे आमेन आमेन एक दिन आएगा और सब गए यीशु हमें ले, एक दिन जाएंगे हम उसके साथ, यहाँ पर होगा अनंत जाएंगे हम उसके पर होगा अनंत जीवन, दिल से हम आए हो, दिल से हम करते हुए उठाते हैं तेरा नाम, तेरी स्तुति करते हुए घुटनों पर हम आकर करते हैं तुझसे प्रार्थना, घुटनों पर आकर करते हैं तुझसे प्रार्थना, क्यों ना हम गाए आमीन हालेलुया हालेलुया हालेलुया।
हालेलुया। साडा जिहड़ा पिछला मैसेज सी वो इदां सी कि एलिया दे शब्दां विच ही सब कुछ होया। जिनी उत्पत्ति हुई संसार दी, जिनी भी वो सारे शब्दां नाल हुई आ, वचन होया, बोलिया गया ते आकाश बन गया, धरती बन गई मूँह दे शब्दां नाल। अज भी शब्दां नाल उत्पत्ति हुंदी, शब्दां नाल। साडा ये पिछला मैसेज सी जो कुछ असीं मूँह तो बोलते उत्पत्ति हुंदी, उहदी उहदे नाल उत्पत्त हुंदी चीज़ां जिहड़ियां सारी शब्दां नाल। ते यशायाह कुछ समय तक उहदे शब्द कम नहीं कीते, उहदे सी कि उहदा उहदी जबान उहदी खराब हो गई सी, उहदे शब्द खराब हो गए सी, है ना। ते एलिया दे बारे आपां पढ़िया सी कि वह 51 बंदे आए, वो कहंदे रब दे बंदिया थले उतर जा, तो उन्हें शब्द क्या कहंदा जे मैं परमेशर जानना आसमान तो अग आए तो फिनिश हो जाओ, हो गया। दूजी बारी भी इदा होया। तीसरी बार एक सियाणा बंदा आया, उन्हें गोडे टेक के बेनती की, एक 50 जिहड़े 50 मेरे ने जिंदगी तेरी दृष्टि च, एलिया नूं कहंदा वो आदमी बहुमुली होवे, रब दे बंदे नूं कहंदा बहुमुली होवे, दया करी साढ़े ते ना। जिले बड़ी नरमाई ने उन्हें बेनती की, उहदा असल जिहड़ा भेत आ, एलिया उतर के थले आया नरमाई ना। एक्चुअली तस्वीर जिहड़ी इंग्लिश च उहनूं कहिंदे टाइप ऑफ जीजस क्राइस्ट तस्वीर आ, एलिया तस्वीर जिहड़ी आ। जिले असीं बड़ी नरमाई ना खुदा दे सामने, बड़ी हिरदे ना उहदे सामने टुट के आने ना, ते खुदा उतर के साडे विचकार आउंदा है। बाइबल दा फैसला, ये फैसला आया बाइबल का ना, क्योंकि बाइबल का फैसला आया जिथे दो या तीन मेरे नाम से इकट्ठे हो गए मैं उन्होंने की हाँ हाजर हाँ। किलों के किड़े लोग आ, वो लोग आ जोड़े बहुत उस बंदे वगू जिन्हें कहा तेरी साड़ी जिंदगी जीडिया पजा दी बहुमुलिया होने जिन्हें कहता, तो एलिया उतर के आना पाया। पहले जोड़े पंजाब जाए वो थोड़े सख्त से, उन्होंने एलिया नहीं उतर के आया, एक नरमता दे नाल आया। उन्हें देखा पहले 50 दे बंदे मर गए, बड़े सॉफ्ट मन दे नाल, हैं जी, बड़ी जबान भी उहदी बड़ी नरम सी, उहदे नाल आया ते एलिया नूं उतर के आना पिया। मजबूर कर दिंदियां जिहड़ियां साडियां प्रार्थना आ, बाइबल दा खुदा उतर के आंदा है। मैं तुहानूं किन्नियां टेस्टमनी दा दस सकदा, गवाही दस सकदा। एक बार असी प्रार्थना करते पे सी, मैं ते साड़ी छोटी भैन सीमा, एक बार कमरे च असी लगातार प्रेयर की, कोई 2.5-3 घंटे लगातार अन्य भाषा च खुदा नूं आना पिया परमेश्वर नूं उस कमरे में, ना पुछ लो उत्थे बैठी आना पिया यसन सिंह नूं। ये पता कदों, ये जिले दिल दियां गहराइयां तो हिरदे तो दुआ करदे ना उसले होगा ए, और आना पिया कमरे च, अस 3 घंटे लगातार प्रे करते रहे भाषा च। आया, इन्हें खुदा नूं कहा प्रभु जे हाथ तेरा तो मैनूं दिखा, खुदा ने दिखा लिया, जिवें कहा उवें दिखा लिया हाथ। मैं तुहानूं दसना चाहुंदा ये उन्हां लोकां वास्ते आ जिहड़े खुदा दे सामने बड़े दीन होकर प्रार्थना करते, नम्र होकर, वो प्रार्थना प्रभावशाली। एक वैसी प्रार्थना आदत बनी हुई है, एक आदत बन गई हुई है कि वो प्रेयर करनी है, वो रिजल्ट की आ रहे हैं वो बारे विश्वासी खत प्रेयर करके चला उठ के चला गया, उन्होंने ये नहीं पता यदा कोई जवाब आया नहीं आया, उसनू कोई मतलब नहीं, बस एक आदत बन गई है साड़ी प्रेयर की। प्रेयर की आदत ना बनाओ, प्रेयर नू प्रैक्टिकल चे देखो, जिहड़ी मैं सवेरे प्रेयर की कि उहदा उत्तर आया कि नहीं आया, क्यों नहीं आया। आपां थोड़ी इहदी खोज थोड़ी लगे हैं, कोई भी लगा इस खोज, बस प्रेयर ही प्रेयर आ, प्रेयर असी करते वर्त रखिया उसका जवाब आया नहीं, जवाब नहीं आता, कई कई साल निकल जाते, इत्थे विश्वासी नूं पता नहीं चलता कारण की है। इस व्यक्ति ने कारण लभ लिया, जिहड़ा असी पिछले हफ्ते पढ़िया सी, उन्हें कारण लभ्या कि जिहड़े पहले 50 गए आ ये थोड़ा जिहा इदे गए आ कि एलिया राजा दा पातशाह ने कहा आ, मतलब कि पातशाह ठीक नहीं, उन्हें कहा कि तुसी आओ, जब मैनू कहते पास्टर जी घर आ जाओगे साढ़े, मैं कह नहीं, मैं नहीं आना क्योंकि तेरी भाषा ठीक नहीं है,
कहिंदे घर आ जाने तुसी, मैं क्या आ जाना, आ जा कहिंदे आ जाने घर च, मैं क्या आ जाना मैं घर च, पर जिदा एव तू बुला रहे थोड़ी जो मैं आ भी गया तो भी खुदा ने कुछ नहीं करना। बाइबल के मुताबिक शमौन ने घर उतारिया यसमसी नूं, पर जिवें खुदा चाहुंदा सी उदां उतारिया, इस करके बरकत तो वंच एक औरत आई। बाइबल कहती लुका रही सुसमा पढ़ांगे नहीं, लिखा बड़ी निरता से तक उन्हें यसमसी के पैरों से आकर डिगी, जल डिगी ना तो आंसुओं के नाल उन्हें आंसुओं के नाल पैरों से गिड़ाई, तो बाइबल कहती है खुदा ने उदे अंदरों देखा तो उदे सारे पाप क्षमा किए, तो जिन्हें बुलाया सी वो बरकत तो वंचित रह गया। अज भी हाल यही है। एलिया जिहड़ा 50 बंदे आए उन्हें बड़ी सॉफ्ट नरम तरीके ने कहा, पढ़ियो साहित्य कितने लिखा जिले उन्हें 50 बंदे बढ़ गया राजा की पुस्तक से। मैं सिर्फ तुहानू अज एलिया की एक और फोटो दिखाना चाहुंदा तुहानू, अज राजा ने 50 बंदे कले उन्हें कहा कि मैं इस बीमारी तो चंगा हो जाऊँगा, उन्हें कहा नहीं तू ठीक नहीं, जाके मैसेज गया नहीं होना, ठीक नहीं होना तू, जिस पलंग ते पिया इत्थे मरना, तू मर जाएगा तू। उन्हें 50 बंदे कले और फिर एलिया ने 50 दे सरदार नूं उत्तर दिता, हाँ, कि जे मैं परमेश्वर दा बंदा हाँ तां आकाशों अग उतरे ते तैनू ते तेरे 50 नूं पसम कर देवे। सो आकाशों अग उतरी अते उस नूं ते उसदे 50 नूं पसम कर दिता। ये 50 बंदे जिहड़े पातशाह अहाब ने भेजे, अहाब ने उहदे भाषा दे नाल होया, शब्दां नाल, शब्दां नाल होया। और फिर उसने 50 दे दूजे सरदार नूं उसदे 50 नाल उहदे कोल कल्लिया, हाँ, उस उहनूं उत्तर दिता कि हे परमेश्वर दे बंदे पातशाह इउं आखदा है भई छेती उत्तर आ। तद एलिया ने उसनूं उत्तर दिता कि जे मैं परमेश्वर दा बंदा हाँ तां आकाशों अग उतरे और तैनू ते तेरे 50 नूं पसम कर देवे। फिर 50 बंदे खत्म हो गए। सो परमेश्वर दी अग आकाशों उतरी अते उसनूं ते उसदे 50 नूं पसम कर दिता। और फिर तद उसने फिर तीसरे 50 दे सरदार, तीसरे बंदे नूं भेजिया 50 बंदिआं दे नाल, फिर उसने 50 दे नाल कल्लिया, हाँ, तीजा 50 दा सरदार उत्ते चढ़ के नेड़े गया ते एलिया दे अगे गोडे निवाए। पहले आए उन्होंने नहीं सीखी गल, लेकिन ये बंदा समझदार आ, इन्हें एलिया दे सामने गोडे टेकते, इहदा तरीका आ, इन्हें परमेश्वर दे जन नूं कायल कर लिया, उन्हूं पता समझ गया कि प्रभु दा जन आ, जो कुछ मूँह तो बोलता वह हो जाता है, ये मूँह च यहोवा दा की आ वचन। ये मुझे एक व्यक्ति दे बारे मैं दसना चाहना तुहानू, रब दा दास एक दिन प्रचार कर रहा सी, मैं सुनिया जम्मू दे विच एक आदमी ने ड्रामेबाजी की। उस व्यक्ति ने कहा कि इस व्यक्ति नूं कैंसर आ, इहदे लई दुआ कर दो। वो सिर्फ देखना चाहुंदा सी कि इहनूं रब दे बंदे नूं पता लग जूगा इस गल दा, सिर्फ चैक करने, आरएसएस दा आदमी सी। पता की होया, ये जम्मू की गल दस रहा तैनूं मैं, बहुत पुरानी गल आ, बहुत ज़्यादा सुनन च आया। उन्हें दुआ करती, कहिंदा इह तां बिल्कुल ठीक आ, कहिंदा मैं तां वैसे ही तुहानूं कहता जी, कहिंदा जे नहीं ना रब दा बंदा, कहिंदा ते इहनूं कैंसर हो जाए। गुस्से च कहा, प्रभु जाने मानते हो यकीन, उन्हूं सच्ची कैंसर हो गया, उन्हूं सच्ची कैंसर हो गया। उन्हें उन्हूं गुस्से च कहा, तू ये मैं तुहानूं दसना चाहुंना, साड़ी जबान विच उत्पत्ति है, साड़े शब्द उत्पत्त हुंदे आ। तुसी किसी नूं तुहाडा किन्ना भी हैगा गुआंढी तुहाडा, तुसी गाल कट तुहाडी गाल कट के देखो, उन्हूं उत्पत्ति गाल नूं उस वेलू नूं गुस्से च लिया, पता क्यों उत्पत्ति हो गई तुहाडे शब्द नाल। इस करके उन्हां लोकां दे जबान नाल उत्पत्ति हुंदी जिन्हां दी जबान दे उत्ते कंट्रोल हो चुका आ, जिन्हें किया वो फिर अपनी जबान नूं सोच समझ के जिले बोलते आ तो हुंदा आ उत्पत्ति हुंदी। जिले असीं शरीर में हो जाने ना फिर सानूं कई बोलन का पता नहीं चलता, जिले आत्मा च रहने फिर सानूं पता हुंदा नहीं यार पाप आए, ये कहना नहीं, ये गंदी गल, ये कहांगे तो उत्पत्ति हो जाणी। साढ़े शब्द उत्पत्ति पैदा कर दे, उत्पत्ति पैदा कर दे, ये सच्चाई आ, ये जो भी है तुहाडे शब्दां दे उत्ते खुदा निर्भर आ।
ਤੁਸੀਂ ਜੋ ਬੋਲੋਗੇ ਹੁੰਦਾ ਹੈ। ਪਤਾ ਕਿਉਂ? ਉਤਪਤ ਤੋਂ ਲੈ ਕੇ ਖੁਦਾਵੰਦ ਯਿਸੂ ਮਸੀਹ ਨੇ ਤੁਹਾਨੂੰ ਔਰ ਮੈਨੂੰ ਆਪਣੀ ਸਿਰਤ 'ਤੇ ਬਣਾਇਆ, ਉਹਨੇ ਆਪਣੇ ਵਰਗਾ ਬਣਾਇਆ। ਹੁਣ ਜੇ ਅਸੀਂ ਉਹਦੇ ਵਰਗੇ ਬਣਾਂਗੇ, ਰਵਾਂਗੇ, ਤਾਂ ਜਿਵੇਂ ਖੁਦਾ ਕਹਿੰਦਾ ਸੀ ਧਰਤੀ ਬਣ ਜਾਏ, ਆਕਾਸ਼ ਬਣ ਜਾਏ, ਤਾਰੇ ਬਣ ਜਾਣ, ਸਭ ਕੁਝ ਬਣਦਾ ਗਿਆ, ਪਾਣੀ ਅਲੱਗ ਹੋਏ, ਸਮੁੰਦਰ ਅਲੱਗ ਹੋ ਗਿਆ, ਅੱਜ ਵੀ ਇੱਦਾਂ ਹੀ ਹੈ। ਅਸੀਂ ਆਗਿਆ ਦਿੰਦਾ ਨਾ ਮੈਥੋਂ ਦੁਸ਼ਟ ਆਤਮਾ ਨੂੰ, ਉਹਨੂੰ ਕਹਿੰਦੇ ਈਵਲ ਸਪਿਰਿਟ ਗੇਟ ਆਊਟ, ਗਿਰ ਜਾਂਦੇ। ਮੇਰੇ ਸ਼ਬਦ ਨੇ ਕੀਤਾ, ਜਿਹੜਾ ਮੂੰਹ 'ਚੋਂ ਮੇਰੇ ਵਚਨ ਆਇਆ ਉਹਨੇ ਬੋਲਿਆ। ਕਿੰਨੇ ਲੋਕਾਂ ਨੇ ਕੈਂਸਰ ਚਲੇ ਗਏ, ਮੇਰੀ ਜ਼ਿੰਦਗੀ ਅੰਦਰ ਕੈਂਸਰ ਖਤਮ ਹੋ ਗਿਆ, ਮੈਂ ਆਗਿਆ ਸੀ ਮੂੰਹ ਤੋਂ, ਸ਼ਬਦਾਂ ਵਿੱਚ ਆ, ਮੇਰੇ ਕਰਕੇ ਥੋੜ੍ਹੀ ਹੋਇਆ। ਜਿਹੜੇ ਸ਼ਬਦ ਮੈਂ ਉਹਦੇ ਨਾਮ 'ਤੇ ਬੋਲੇ ਆ, ਉਹਦੇ ਨਾਲ ਉਹਨੇ ਹੀਲ ਕੀਤਾ, ਉਹਨੂੰ ਚੰਗਾ ਕੀਤਾ। ਮੈਂ ਕਿੰਨੇ ਲੋਕਾਂ ਨੂੰ ਕਹਿੰਦਾ ਤੇਰੇ ਸਿਰ ਦਾ ਦਰਦ ਖਤਮ ਹੋ ਜਾਏ, ਕਿੰਨੇ ਲੋਕਾਂ ਨੂੰ ਕਹਿੰਦਾ ਤੇਰੀਆਂ ਹੱਡੀਆਂ ਠੀਕ ਹੋ ਜਾਣ। ਹੈਂਜੀ, ਕਿੰਨੀ ਵਾਰੀ ਮੈਂ ਇੱਦਾਂ ਲੋਕਾਂ ਦੇ ਗੁਰਦਿਆਂ ਲਈ, ਫੇਫੜਿਆਂ ਲਈ, ਹਾਰਟ ਲਈ ਦੁਆ ਕੀਤੀ, ਉਹ ਚੰਗੇ ਹੋ ਗਏ। ਉਹ ਸਿਰਫ ਸ਼ਬਦਾਂ ਦੇ ਉੱਤੇ ਆ। ਜਦ ਸਾਡੀ ਜ਼ਬਾਨ ਠੀਕ ਰਹੇਗੀ ਤਾਂ ਮੇਰੇ ਮੂੰਹ ਦੇ ਵਿੱਚੋਂ ਉਤਪਤੀ ਹੋਏਗੀ, ਅਤੇ ਉਤਪਤੀ ਜਿਹੜੀ ਆ ਕੁਛ ਪੈਦਾ ਕਰੇਗੀ। ਇਹਦਾ ਲਿਖਿਆ ਖੁਦਾ ਦੇ ਕਲਾਮ 'ਚ, ਸ਼ਾਇਦ ਪੜ੍ਹਾਂਗੇ ਨਹੀਂ, ਲਿਖਿਆ ਮੇਰਾ ਵਚਨ ਤਿਵੇਂ ਆ ਜਿਵੇਂ ਅਸਮਾਨ ਤੋਂ ਬਾਰਿਸ਼ ਹੁੰਦੀ ਆ, ਭਾਵੇਂ ਉਹ ਕੰਡੇ 'ਤੇ ਕੰਡਿਆਲੇ ਬੀਜੇ ਪਰ ਉਤਪਤੀ ਜ਼ਰੂਰ ਹੋਵੇਗੀ। ਬਾਰਿਸ਼ ਹੁੰਦੀ, ਸਾਰਾ ਫਸਲ ਨਹੀਂ ਹੁੰਦੀ। ਯਿਸ਼ਾਇਆ ਕਹਿੰਦਾ ਉਹਦੇ ਨਾਲ ਭਾਵੇਂ ਕੰਡਿਆਲੇ ਉੱਗਣ, ਅਗਰ ਉੱਥੇ ਪਏਗਾ ਤਾਂ ਕੰਡੇ ਵੀ ਹਰੇ ਹੋ ਜਾਣਗੇ, ਸੁੱਕੇ ਵੀ। ਇਹ ਸਾਡੇ ਸ਼ਬਦਾਂ ਨਾਲ ਉਤਪਤੀ ਆ। ਇਸ ਗੱਲ 'ਤੇ ਧਿਆਨ ਦੇਣਾ ਕਿ ਜੇ ਪ੍ਰਾਰਥਨਾ ਇਸ ਕਰਕੇ ਨਹੀਂ ਉੱਤਰ ਆ ਰਿਹਾ ਯਿਸ਼ਾਇਆ ਮੰਗੂ, ਕਿਉਂਕਿ ਮੇਰੀ ਜ਼ਬਾਨ ਭ੍ਰਿਸ਼ਟ ਹੋ ਗਈ ਆ, ਜ਼ਬਾਨ ਖਰਾਬ ਹੋ ਗਈ ਆ। ਪ੍ਰਾਰਥਨਾ ਤਾਂ ਹੈ, ਵਰਤ ਵੀ ਆ, ਸਾਰਾ ਕੁਛ ਹੀ ਆ, ਪਰ ਜਵਾਬ ਨਹੀਂ ਆ। ਜਵਾਬ ਇਸ ਕਰਕੇ ਨਹੀਂ ਆ, ਤੇਰੀ ਜ਼ਬਾਨ ਨੂੰ ਕਹੋ ਖੁਦਾਵੰ, ਜਿਹੜਾ ਅੱਗ ਦਾ ਗੋਲਾ ਯਿਸ਼ਾਇਆ ਨਬੀ ਦੀ ਜ਼ਬਾਨ 'ਤੇ ਆਇਆ, ਅੱਜ ਆਕਾਸ਼ ਤੋਂ ਮੇਰੇ ਲਈ ਵੀ ਭੇਜ, ਤਾਂ ਕਿ ਮੇਰੀ ਜ਼ਬਾਨ ਕੀ ਹੋ ਜਾਏ, ਸ਼ੁੱਧ ਹੋ ਜਾਏ। ਮੈਂ ਬਹੁਤ ਲੋਕਾਂ ਨੂੰ ਦੇਖਿਆ, ਰਸੌਲੀਆਂ ਲੋਕਾਂ ਦੀਆਂ ਗਾਇਬ ਹੋ ਗਈਆਂ ਹਨ, ਕਿੰਨੇ ਕਿੰਨੀਆਂ ਬਿਮਾਰੀਆਂ, ਅਲਸਰ ਗਾਇਬ ਹੋ ਗਿਆ, ਬਾਬਾ ਸਿਰ ਨੂੰ ਆ ਗਿਆ ਸੀ, ਫਿਨਿਸ਼ ਹੋ ਗਈ। ਕਿੰਨੇ ਲੋਕਾਂ ਦੀ ਬਾਬਾ ਸਿਰ ਸੀ, ਗੰਭੀਰ ਬਲੱਡ ਆਉਂਦਾ ਸੀ, ਮੈਂ ਉਹਨਾਂ ਨੂੰ ਕਿਹਾ ਆ ਗਿਆ ਇੱਥੇ, ਨਿਕਲ ਜਾਓ ਚੋਂ, ਖਤਮ, ਉੱਥੇ ਖਤਮ ਹੋ ਗਈ। ਬਹੁਤ ਵਾਰੀ ਮੈਂ ਇੱਦਾਂ ਦੇ ਚੰਗਿਆਈਆਂ ਦੇਖੀਆਂ, ਪਾਸਾ ਆ ਰਿਹਾ ਆ ਛਾਤੀ ਵਿੱਚੋਂ ਇੱਕ ਲੇਡੀਜ਼ ਦੇ, ਮੈਂ ਉਹਨੂੰ ਆ ਗਿਆ ਸੀ, ਯਸੂ ਸਿਰਾਂ 'ਚ ਸੁੱਕ ਜਾ, ਉਸ ਕਿਤੇ ਉਹਨੇ ਮੈਨੂੰ ਗਵਾਈ ਦਿੱਤੀ, ਕਹਿੰਦੀ ਉਹ ਸੁੱਕ ਗਈ ਜਿਹੜੀ ਪਾਸ, ਡਾਕਟਰਾਂ ਨੇ ਦਵਾਈ ਨਾਲ ਠੀਕ ਹੋਈ। ਇੱਦਾਂ ਦੀਆਂ ਕਿੰਨੀਆਂ ਬਿਮਾਰੀਆਂ ਗੰਭੀਰ ਜਿਹਨਾਂ ਨੂੰ ਆ ਗਿਆ ਸੀ, ਬ੍ਰਸਟ ਦੇ ਅੰਦਰ ਸੌਲੀਆਂ ਪੈਦਾ ਹੋਈ, ਮੈਂ ਆ ਗਿਆ ਸੀ, ਨਿਕਲ ਜਾ ਚੋ, ਇਹ ਸਾਡੇ ਸ਼ਬਦਾਂ ਨੂੰ। ਪੱਥਰੀਆਂ ਨੂੰ ਕਿਹਾ ਪਿਘਲ ਜਾਓ ਪੱਥਰੀਓ, ਪੱਥਰੀਆਂ ਪਿਘਲ ਕੇ ਬਾਥਰੂਮ ਨਿਕਲ ਗਈਆਂ, ਇਹ ਸਾਡੇ ਸ਼ਬਦਾਂ ਨਾਲ। ਪਰ ਕਦੋਂ? ਜਿਸਲੇ ਸ਼ੀਪ ਕੰਟਰੋਲ 'ਚ ਰਹੇਗੀ ਤਾਂ ਖੁਦਾ ਆਪਣੇ ਕੰਮ ਨੂੰ ਤੁਹਾਡੇ ਵਿੱਚੋਂ ਦੇ ਕੇ ਕਰੇਗਾ। ਮੇਰੇ ਨਾਲ ਉਹਨੇ ਲਿਖਤ ਨਹੀਂ ਕੀਤੀ ਕਿ ਮੈਂ ਤੈਨੂੰ ਇਸਤੇਮਾਲ ਕਰਨਾ, ਇਹ ਕਲਾਮ ਦਾ ਵਾਚਾ ਜਿਹੜੀ ਆ ਲਿਖਿਆ ਆ, ਬਿਮਾਰਾਂ ਨੂੰ ਵਿਸ਼ਵਾਸੀ ਚੰਗਾ ਕਰਨਗੇ। ਮਰਕਸ 16 ਦੇ ਵਿੱਚ ਲਿਖਿਆ, ਵਿਸ਼ਵਾਸ ਕਰਨ ਵਾਲਿਆਂ 'ਚ ਜਿਹਨੇ ਤੌਬਾ ਕਰਕੇ ਪਾਣੀ ਦਾ ਬਸਮਾ ਲਿੱਤਾ, ਪਵਿੱਤਰ ਆਤਮਾ ਪਾਇਆ, ਉਹਨਾਂ ਨੂੰ ਕਿਹਾ ਖੁਦਾ ਨੇ, ਉਹ ਮੇਰਾ ਨਾਮ ਲੈ ਕੇ, ਉਹ ਪਾਸਟਰ ਨਹੀਂ ਵਿਸ਼ਵਾਸੀ ਕੱਢਣਗੇ, ਭੂਤਾਂ ਨੂੰ, ਬਿਮਾਰਾਂ ਨੂੰ ਚੰਗਾ ਕਰਨਗੇ ਵਿਸ਼ਵਾਸੀ। ਵਿਸ਼ਵਾਸੀਆਂ ਨੂੰ ਅਧਿਕਾਰ ਦਿੱਤਾ ਆ, ਪਰ ਜਿਹੜੇ ਪ੍ਰਿਸ਼ਤ ਵਿਸ਼ਵਾਸੀ ਆ ਉਹਨੇ ਕਲਾਮ ਸੁਣ ਕੇ ਮੋਸ਼ਨ ਹੋ ਗਏ, ਉਹਨੇ ਜਾ ਕੇ ਇੱਕ ਬਦਰੂ ਵਾਲੇ 'ਤੇ ਹੱਥ ਰੱਖਤਾ, ਉਹਨੂੰ ਛੱਡ ਦਿੱਤਾ ਅਤੇ ਉਹਨੂੰ ਫੜ ਲਿਆ ਵਿਸ਼ਵਾਸੀ ਨੂੰ। ਉਹਨੂੰ ਪੁੱਛਿਆ ਇੱਕ ਸਾਡੇ ਪਾਦਰੀ ਸਾਹਿਬ ਨੇ, ਏਨ ਮੈਸੀ ਸਾਹਿਬ ਨੇ, ਉਹ ਕਹਿੰਦੀ ਇਹਨੂੰ ਕਿਹਾ ਕਹੇ ਤਾਂ ਆਪ ਗੰਦਾ ਹੈ। ਇਹ ਵੀ ਯਾਦ ਰੱਖਣਾ, ਜੇ ਜ਼ਿੰਦਗੀ ਠੀਕ ਨਹੀਂ ਕਿਤੇ ਕਲਾਮ ਸੁਣ ਕੇ ਮੋਸ਼ਨ ਨਾ ਹੋ ਜਾਣਾ, ਕਿੱਥੇ ਲਿਖਿਆ ਵਿਸ਼ਵਾਸਾਂ 'ਚ ਨਿਸ਼ਾਨ ਹੋ ਗਏ, ਕਈ ਵਿਸ਼ਵਾਸੀ ਬਿਮਾਰੀਆਂ ਨਾਲ ਫਸ ਗਏ ਹੱਥ ਰੱਖ ਕੇ। ਮੈਂ ਉਹਨਾਂ ਲਈ ਦੁਆ ਕੀਤੀ, ਉਹ ਠੀਕ ਹੋਏ। ਪਤਾ ਕਿਉਂ? ਨਾਲ ਆਪਣੀ ਜ਼ਿੰਦਗੀ ਵੀ ਚੈੱਕ ਕਰਦੇ ਰਹਿਣਾ, ਮੈਂ ਖੜ੍ਹਾ ਹਾਂ ਕਿ ਡਿੱਗਿਆ ਹੋਇਆ। ਮੈਨੂੰ ਪਤਾ ਕਿ ਬਿਮਾਰੀਆਂ ਨਹੀਂ ਟਿਕਦੀਆਂ, ਮੈਨੂੰ ਪਤਾ ਹੈ। ਮੈਂ ਤੇਰੇ ਮੰਚ 'ਤੇ ਇੱਥੇ ਆਉਣਾ ਨਾ, ਮੈਂ ਪ੍ਰਾਚੀਤ ਦੇ ਨਾਲ ਆਉਣਾ, ਮੰਚ 'ਤੇ ਪ੍ਰਾਚਿਤ ਕਰਕੇ ਆਉਣਾ ਮੈਂ ਆਪਣੀਆਂ ਗੱਲਾਂ ਲਈ, ਹੈ ਨਾ, ਕਿਉਂਕਿ ਅਸੀਂ ਸਰੀਰ ਵਿੱਚ ਆ, ਗਲਤੀਆਂ ਹੁੰਦੀਆਂ, ਹੋ ਜਾਂਦੀਆਂ, ਪਰ ਪ੍ਰਾਚੀਤ ਦੇ ਨਾਲ ਆਉਣਾ, ਅਤੇ ਤਾਂ ਜਾ ਕੇ ਮੈਂ ਬਿਮਾਰੀ ਨੂੰ ਆਗਿਆ ਦੇਣੀ, ਤਾਂ ਜਾ ਕੇ ਛੁਟਕਾਰਾ ਹੋਣਾ। ਅੱਗੇ ਪੜ੍ਹਨਾ ਕੀ ਲਿਖਿਆ,
ਅਤੇ ਅਰਦਾਸ ਕਰਕੇ ਉਹਨੂੰ ਆਖਿਆ ਹੇ ਪਰਮੇਸ਼ਰ ਦੇ ਬੰਦੇ ਇਹਨੇ ਕਿੰਨੀ ਅੱਛੀ ਬੇਨਤੀ ਕੀਤੀ ਹੇ ਪਰਮੇਸ਼ਰ ਦੇ ਬੰਦੇ ਮੇਰੀ ਜਾਨ ਅਤੇ ਇਹਨਾਂ ਪੰਜਾਹਾਂ ਦਾਸਾਂ ਦੀਆਂ ਜਾਨਾਂ ਇਹਦਾ ਤਰੀਕਾ ਹੀ ਲਾਗਾ ਮੇਰੀ ਜਾਨ ਇੱਥੇ ਇਹਨਾਂ ਪੰਜਾਹਾਂ ਦੀ ਜਾਨ ਤੇਰੀ ਨਿਗਾਹ ਵਿੱਚ ਜ਼ਰਾ ਬਹੁਮੁੱਲੀ ਹੋਵੇ ਨਿਗਾਹ ਵਿੱਚ ਬਹੁਮੁੱਲੀ ਹੋਵੇ ਵੇਖ ਆਕਾਸ਼ੋਂ ਅੱਗ ਉਤਰੀ ਅਤੇ ਪੰਜਾਹਾਂ ਪੰਜਾਹਾਂ ਦੇ ਪਹਿਲੇ ਦੋ ਸਰਦਾਰਾਂ ਤੇ ਉਹਨਾਂ ਦੇ ਇਹ ਵੀ ਕਿਹਾ ਕਿ ਜਿਹੜੀ ਪਹਿਲੀ ਤੁਸੀਂ ਗੱਲ ਕਹੀ ਦੋ ਦੋ ਸਰਦਾਰ ਵੀ ਮਰ ਗਏ ਉਹਨਾਂ ਦੇ ਪੰਜਾਹਾਂ ਨੂੰ ਪਤਨ ਕਰ ਦਿੱਤਾ ਪਰ ਹੁਣ ਮੇਰੀ ਜਾਨ ਤੇਰੀ ਨਿਗਾਹ ਵਿੱਚ ਬਹੁਮੁੱਲੀ ਹੋਵੇ ਮੇਰੀ ਜਾਨ ਤੇਰੀ ਨਿਗਾਹ ਵਿੱਚ ਬਹੁਮੁੱਲੀ ਹੋਵੇ ਅਤੇ ਯਹੋਵਾ ਦੇ ਦੂਤ ਨੇ ਏਲੀਆ ਨੂੰ ਆਖਿਆ ਯਹੋਵਾ ਦੇ ਦੂਤ ਨੇ ਏਲੀਆ ਨੂੰ ਆਖਿਆ ਉਸ ਦੇ ਨਾਲ ਹੇਠਾਂ ਜਾ ਉੱਠ ਹੁਣ ਉੱਪਰ ਆਵਾਜ਼ ਆ ਰਹੀ ਹੈ ਹੈ ਜੀ ਸਵਰਗ ਤੋਂ ਕਿ ਹੁਣ ਉੱਤਰ ਕੇ ਕੀ ਚੱਲ ਜਾ ਹੇਠਾਂ ਜਾ ਨੀਚੇ ਚਲਾ ਜਾ ਤੇ ਉਸ ਦੇ ਕੋਲੋਂ ਨਾ ਡਰ ਉਹਦੇ ਕੋਲ ਨਾ ਡਰ ਤਾਂ ਉਹ ਉੱਠ ਕੇ ਉਹਦੇ ਨਾਲ ਪਾਤਸ਼ਾਹ ਕੋਲ ਉੱਤਰ ਗਿਆ ਹਾਂ ਤੇ ਉਸਨੇ ਉਸਨੂੰ ਆਖਿਆ ਯਹੋਵਾ ਇਉਂ ਫਰਮਾਉਂਦਾ ਹੈ ਤੂੰ ਜੋ ਅਕਰੋਨ ਦੇ ਦਿਓਤਾ ਬਾਲ ਜ਼ਬੂਬ ਦੇ ਕੋਲ ਪੁੱਛਣ ਲਈ ਹਲਕਾਰੇ ਕੱਲੇ ਕਿ ਇਸ ਲਈ ਪਈ ਇਸਰਾਇਲ ਵਿੱਚ ਕੋਈ ਪਰਮੇਸ਼ੁਰ ਨਹੀਂ ਹੈ ਜਿਹਦੇ ਕੋਲੋਂ ਤੂੰ ਪੁੱਛਗਿੱਛ ਪੁੱਛ ਸਕੇ ਇਸ ਲਈ ਜਿਸ ਪਲੰਗ ਉੱਤੇ ਤੂੰ ਚੜ੍ਹਿਆ ਹੈ ਉਸ ਤੋਂ ਤੂੰ ਨਹੀਂ ਉਤਰੇਗਾ ਸਗੋਂ ਨਿਸੰਗ ਮਰੇਗਾ ਪਤਾ ਕਿਉਂ ਇਹ ਜਾਣਦਾ ਆ ਅਹਾਬ ਰਾਜਾ ਇੱਥੇ ਕੋਈ ਪ੍ਰਭੂ ਦਾ ਜਨ ਹੈਗਾ ਆ ਫਿਰ ਵੀ ਬਾਬਿਆਂ ਦੇ ਜਾਦੂ ਟੋਣ ਦੇ ਚੱਕਰ 'ਚੋਂ ਨਹੀਂ ਨਿਕਲਦਾ ਬਹੁਤ ਲੋਕਾਂ ਨੂੰ ਉੱਥੇ ਮੇਰੇ ਬਾਰੇ ਵੀ ਪਤਾ ਬਹੁਤ ਲੋਕਾਂ ਨੂੰ ਉਹਨਾਂ ਦੇ ਉੱਥੇ ਠੀਕ ਹੈ ਪਰ ਇੱਕ ਸਮੱਸਿਆ ਆ ਉਹ ਕਹਿੰਦੇ ਫਿਰ ਸਾਨੂੰ ਆਪਣਾ ਧਰਮ ਛੱਡਣਾ ਪੈਣਾ ਕੌਣ ਕਹਿੰਦਾ ਤੈਨੂੰ ਧਰਮ ਛੱਡਣਾ ਪੈਣਾ ਕਿੰਨੇ ਕਿਹਾ ਤੈਨੂੰ ਧਰਮ ਛੱਡਣਾ ਪੈਣਾ ਇੱਕ ਮਨ 'ਚ ਇੱਦਾਂ ਦੀ ਚੀਜ਼ ਪੈਦਾ ਕਰਤੀ ਗਈ ਆ ਸੰਸਾਰ ਵਿੱਚ ਜਿਹੜੇ ਲੋਕ ਚਰ ਜਾਂਦੇ ਉਹਨਾਂ ਦਾ ਧਰਮ ਬਦਲ ਜਾਂਦਾ ਹੈ ਅੱਜ ਤੱਕ ਕੋਈ ਨਹੀਂ ਬਦਲਿਆ ਇਨਸਾਨ ਕਿਵੇਂ ਬਦਲ ਸਕਦਾ ਹੈ ਕਿਵੇਂ ਉਹਦਾ ਧਰਮ ਚੇਂਜ ਹੋ ਸਕਦਾ ਹੈ ਇਹ ਲੋਕਾਂ ਦੇ ਸੋਚ ਆ ਚਰਚ ਜਾਣਨਾ ਧਰਮ ਬਣ ਜਾਂਦਾ ਚਰਚ ਜਾਣਨਾ ਆਦਮੀ ਸੱਚਾਈ ਜਾਣਦਾ ਅਤੇ ਪਰਮੇਸ਼ੁਰ ਦੀਆਂ ਵਿਧੀਆਂ ਸਿੱਖ ਲੈਂਦਾ ਚਰਚ ਜਾਣਾ ਅਤੇ ਕਾਮਲ ਹੋ ਜਾਂਦਾ ਉਹਨੂੰ ਪਤਾ ਲੱਗ ਜਾਂਦਾ ਆ ਕਿ ਪਰਮੇਸ਼ੁਰ ਨੂੰ ਕੀ ਭਾਉਂਦਾ ਇਨਸਾਨ ਦੀ ਜ਼ਿੰਦਗੀ ਕਿਹੜੀ ਗੱਲ ਚੰਗੀ ਲੱਗਦੀ ਉਹਨੂੰ ਲੋਕਾਂ ਦੇ ਧਰਮ ਬਦਲ ਗਏ ਮਸੀਹ ਵਿੱਚ ਮੇਰੇ ਭੈਣ ਭਰਾਓ ਬਾਈਬਲ ਕਹਿੰਦੀ ਸੱਚਾਈ ਨੂੰ ਜਾਣੋਗੇ ਅਤੇ ਸੱਚਾਈ ਤੁਹਾਨੂੰ ਕੀ ਕਰ ਦੇਗੀ ਉਹ ਆਜ਼ਾਦ ਹੋ ਜਾਂਦੇ ਲੋਕ ਉਹਨੂੰ ਇੱਕ ਇੱਕ ਮੋਹਰ ਲਾ ਦਿੰਦੇ ਆ ਕਿ ਇਹਨੇ ਆਪਣਾ ਧਰਮ ਚੇਂਜ ਕਰ ਲਿਆ ਮੱਸੀ ਵਿੱਚ ਮੇਰੇ ਭੈਣ ਭਰ ਨਾ ਤਦ ਤੱਕ ਇਹਦਾ ਕੋਈ ਬਦਲਿਆ ਅਤੇ ਨਾ ਬਦਲਣਾ ਉਹਨੇ ਉਹੀ ਰਹਿਣਾ ਜੋ ਹੈਗਾ ਆ ਇਸ ਕਰਕੇ ਇਹ ਸ਼ਬਦਾਂ ਦੇ ਨਾਲ ਆ ਸਾਡੇ ਸ਼ਬਦਾਂ ਨਾਲ ਇਹ ਵੀ ਸ਼ਬਦਾਂ ਨਾਲ ਉਤਪਤੀ ਪੈਦਾ ਕਰਦੇ ਲੋਕਾਂ ਦੇ ਅੱਛਾ ਚਰਜਿਆਂ ਨੇ ਸਾਈ ਬਣ ਗਿਆ ਇਹ ਵੀ ਸ਼ਬਦ ਬੋਲਦੇ ਅਤੇ ਉਹ ਮਨ 'ਚ ਉਤਪਤੀ ਪੈਦਾ ਕਰਦੇ ਪਏ ਲੋਕਾਂ ਦੇ ਮੇਰੇ ਭੈਣ ਭਰਾਓ ਮੈਂ ਤੁਹਾਨੂੰ ਤਾਂ ਲੈਣ ਪੜ੍ਹਾਈ ਆ ਇਹਦੇ ਮੂੰਹ ਦੇ ਵਿੱਚ ਸ਼ਬਦ ਆ ਪਰਮੇਸ਼ੁਰ ਦਾ ਰੱਬ ਦੇ ਬੰਦਿਆਂ ਨੂੰ ਰੱਬ ਦੇ ਬੰਦਿਆਂ ਨੂੰ ਖੁਦਾ ਨੇ ਇਖਤਿਆਰ ਦਿੱਤਾ ਉਹ ਜੋ ਕੁਛ ਕਹਿੰਦੇ ਜੇ ਉਹ ਖਰੇ ਚੱਲਣ ਤਾਂ ਉਹ ਹੋ ਜਾਏਗਾ ਜੇ ਖਰੇ ਚੱਲਣ ਤਾਂ ਨਾਲ ਇੱਕ ਪਰੂਫ ਆ ਜੇ ਖਰੇ ਚੱਕਣ ਈਵਨ ਮੈਂ ਆਪਣੀ ਗੱਲ ਵੀ ਕਰ ਰਿਹਾ ਜੇ ਖਰੇ ਚੱਲਾਂਗੇ ਤਾਂ ਜੋ ਕੁਛ ਕਹਾਂਗੇ ਉਹੀ ਕੀ ਆ ਹੋ ਜਾਏਗਾ ਮੈਂ ਬਹੁਤ ਲੋਕਾਂ ਨੂੰ ਕਹਾਂ ਜਾਓ ਜਾ ਕੇ ਟੈਸਟ ਕਰਾ ਲਓ ਕੈਂਸਰ ਨਹੀਂ ਨਿਕਲੇਗਾ ਜਾਓ ਕਹਿ ਦਿਉ ਦੁਆ ਵੀ ਨਹੀਂ ਕੀਤੀ ਉਹਨੇ ਜਾ ਕੇ ਟੈਸਟ ਕਰਾਇਆ ਰਿਪੋਰਟ ਲੈ ਕੇ ਕੋਈ ਕੈਂਸਰ ਨਹੀਂ ਇਹ ਸਾਡੇ ਸ਼ਬਦਾਂ ਦੇ ਨਾਲ ਆਪਣੀ ਜ਼ਬਾਨ ਨੂੰ ਠੀਕ ਰੱਖਣਾ ਬਹੁਤ ਜ਼ਰੂਰੀ ਹੈ ਬਾਈਬਲ ਦੇ ਆਓ ਇਸੇ ਏਲੀਆ ਦੀ ਇੱਕ ਹੋਰ ਗੱਲ ਪੜ੍ਹਦਾ ਤੁਹਾਨੂੰ ਪਤਾ ਅਸਮਾਨ ਤੋਂ ਅੱਗ ਉਤਰੀ ਪੜ੍ਹੀਏ ਕਿੱਥੇ ਲਿਖਿਆ ਉਹਨੇ ਕਿਹਾ ਅੱਜ ਖੁਦਾ ਉਹੀ ਹੋਵੇ ਜਿਹੜਾ ਕੀ ਦੇਵੇ ਸ਼ਬਦਾਂ ਦੇ ਨਾਲ ਦੁਆ ਕੀਤੀ ਸ਼ਬਦ ਹੋਇਆ ਜੋ ਕਿਹਾ ਅੱਗ ਫਿਰ ਉਤਰ ਆਈ ਸੁਣੀਏ ਅੱਜ ਵੀ ਅੱਗ ਉਤਰਦੀ ਅੱਜ ਵੀ ਪੜ੍ਹੀ ਕੀ ਲਿਖਿਆ ਇਸ ਇਸ ਤਰ੍ਹਾਂ ਕਿੰਨਾ ਚੈਪਟਰ ਤੁਮੇ ਕਿੰਨਾ ਅਠਾਰਾਂ ਅਠਾਰਾਂ ਚੈਪਟਰ ਪੜ੍ਹੀਏ ਰਾਜਾਂ ਦੀ ਪੁਸਤਕ ਦਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸਾਡੇ ਸ਼ਬਦਾਂ ਵਿੱਚ ਆਸ਼ੀਸ਼ ਆ ਬਸ ਮੇਰੀ ਹੋਰ ਕੋਈ ਦਰਸ਼ ਪਲਾਨ ਨਹੀਂ ਮੇਰਾ ਕੋਈ ਦਰਸ਼ਨ ਨਹੀਂ ਤੁਹਾਡੇ ਮਨ 'ਚ ਇੱਕ ਵਿਜ਼ਨ ਮੈਂ ਦੱਸਣਾ ਚਾਹੁੰਦਾ ਆਪਣੇ ਰੱਖੋ ਆਪਣੇ ਮਨ 'ਚ ਪਹਿਲਾ ਰਾਜਾ ਹਾਂਜੀ ਹਾਂ ਬਹੁਤ ਦਿਨਾਂ ਦੇ ਮਗਰੋਂ ਇਉਂ ਹੋਇਆ ਕਿ ਯਹੋਵਾ ਦਾ ਵਚਨ ਏਲੀਆ ਕੋਲ ਤੀਜੇ ਵਰੇ ਵਿੱਚ ਆਇਆ ਭਈ ਜਾ ਅਹਾਬ ਕੋਲ ਆਪਣੇ ਆਪ ਨੂੰ ਵਿਖਾ ਅਤੇ ਮੈਂ ਜ਼ਮੀਨ ਉੱਤੇ ਮੀਂਹ ਪਾਵਾਂਗਾ ਸੋ ਏਲੀਆ ਆਪਣੇ ਆਪ ਨੂੰ ਅਹਾਬ ਕੋਲ ਵਿਖਾਉਣ ਲਈ ਤੁਰਿਆ ਅਤੇ ਸਾਮਰਿਆ ਵਿੱਚ ਸਖਤ ਕਾਲ ਸੀ ਉਪਰੰਤ ਅਹਾਬ ਨੇ ਉਬਦਿਆਂ ਨੂੰ ਜੋ ਉਹਦੇ ਮਹਿਲ ਦਾ ਦੀਵਾਨ ਸੀ ਸੱਦਿਆ ਉਬਦਿਆਂ ਯਹੋਵਾ ਕੋਲ ਬਹੁਤ ਡਰਦਾ ਸੀ ਇਉਂ ਹੋਇਆ ਜਦ ਈਜ਼ਬਲ ਯਹੋਵਾ ਦੇ ਨਬੀਆਂ ਨੂੰ ਵੱਢਦੀ ਪਈ ਸੀ ਤਾਂ ਉਬਦਿਆਂ ਨੇ 100 ਨਬੀ ਲੈ ਕੇ ਉਹਨਾਂ ਨੂੰ 50-50 ਕਰਕੇ ਇਹਦੀ ਤੁਸੀਂ 21 ਐਚ ਪੜੋਗੇ
ਉੱਥੋਂ ਥੋੜ੍ਹਾ ਜਿਹਾ ਮਤਲਬ ਸ਼ਾਰਟ ਕਰਕੇ ਪੜ੍ਹਾਉਣਾ ਚਾਹੁੰਦਾ। ਦੇਖੀ ਕੀ ਹੋਇਆ। ਹਾਂ ਤਾਂ ਏਲੀਆ ਸਾਰੇ ਲੋਕਾਂ ਕੋਲ ਆਇਆ ਅਤੇ ਉਹਨਾਂ ਨੂੰ ਆਖਿਆ, ਭਲਾ ਤੁਸੀਂ ਕਦ ਤੀਕ ਦੋ ਖਿਆਲਾਂ ਉੱਤੇ ਲੰਗੜਾ ਕੇ ਚੱਲੋਗੇ। ਦੇਖੋ ਅੱਜ ਵੀ ਲੋਕ, ਵਿਸ਼ਵਾਸੀ ਲੋਕ ਵੀ ਦੋ ਖਿਆਲੀ ਚੱਲਦੇ ਆ। ਵਿਸ਼ਵਾਸੀ ਲੋਕ ਵੀ ਜਿਲੇ ਕੁਛ ਨਹੀਂ ਨਾ ਹੁੰਦਾ ਇੱਥੇ, ਫਿਰ ਉਹਨੂੰ ਕੋਈ ਰਾਏ ਦਿੰਦਾ ਤਾਂ ਚਲੇ ਜਾਂਦੇ ਆ। ਕਹਿੰਦੇ ਜਾਣ ਹੱਜ ਕੀ, ਉੱਥੇ ਜਾ ਕੇ ਦੇਖਣਾ ਹੀ ਆ, ਚੰਗਾ ਲੱਗਿਆ ਮਾਲੀ ਨੇ ਤਾਂ ਨਾ ਸੀ ਪ੍ਰੇਰ ਕੇ ਲੈ ਗਏ ਕਈ ਲੋਕਾਂ ਨੂੰ ਮੈਂ ਦੇਖਿਆ ਵਿਸ਼ਵਾਸੀਆਂ ਨੂੰ। ਇੱਥੇ ਵੀ ਇਹ ਲਿਖਿਆ ਹੈ, ਦੋ ਖਿਆਲਾਂ ਤੱਕ ਕਦ ਤੱਕ ਚੱਲੋਗੇ ਦੋ ਖਿਆਲਾਂ ਨਾਲ? ਇੱਕ ਫੈਸਲਾ ਦ੍ਰਿੜ, ਮੇਰਾ ਜੀਣਾ ਮੇਰਾ ਮਰਨਾ ਪਰਮੇਸ਼ੁਰ ਦੇ ਵਿੱਚ ਹੋਊਗਾ, ਇਹ ਫੈਸਲਾ ਹੈ। ਫੈਸਲੇ ਦੇ ਨਾਲ ਤੁਸੀਂ ਯਸੂ ਮਸੀਹ ਨੂੰ ਮੰਨੋਗੇ ਅਤੇ ਜਵਾਬ ਆਉਣਗੇ। ਔਰ ਕੀ ਲਿਖਿਆ? ਜੇ ਯਹੋਵਾ ਪਰਮੇਸ਼ੁਰ ਹੈ ਤਾਂ ਉਹਦੇ ਮਗਰ ਲੱਗੋ, ਪਰ ਜੇ ਬਾਲ ਹੈ ਤਾਂ ਉਹਦੇ ਮਗਰ ਲੱਗੋ। ਜੇ ਪਰਮੇਸ਼ੁਰ ਯਹੋਵਾ ਸਮਾਨ ਦਾ ਪਰਮੇਸ਼ੁਰ ਹੈ ਤਾਂ ਉਹਦੀ ਉਪਾਸਨਾ ਕਰੋ, ਜੇ ਬਾਬਿਆਂ ਕੋਲ ਜਾਣਾ ਤਾਂ ਫਿਰ ਉੱਧਰ ਹੋ ਜਾਓ। ਤਾਂ ਲੋਕਾਂ ਨੇ ਉਸਨੇ ਉੱਤਰ ਵਿੱਚ ਇੱਕ ਗੱਲ ਵੀ ਨਾ ਆਖੀ। ਤਾਂ ਏਲੀਆ ਨੇ ਲੋਕਾਂ ਨੂੰ ਆਖਿਆ, ਮੈਂ ਇਕੱਲਾ ਹੀ ਯਹੋਵਾ ਦਾ ਨਬੀ ਰਹਿ ਗਿਆ ਹਾਂ, ਪਰ ਬਾਲ ਦੇ ਨਬੀ 450 ਮਨੁੱਖ ਹਨ। ਇੱਕ ਪੰਨੇ 450 ਵਿਅਕਤੀ ਆ, ਇੱਕ ਪੰਨੇ ਪਰਮੇਸ਼ੁਰ ਦਾ ਇੱਕ ਆਦਮੀ ਆ। ਉਹ ਇਹਦੇ ਮੂੰਹ ਜਿਹੜੀ ਜ਼ਬਾਨ ਆ ਬਿਲਕੁਲ ਪਾਕ ਅਤੇ ਸਾਫ਼ ਆ, ਇਹਦੇ ਮੂੰਹ ਦੇ ਉੱਤੇ ਖੁਦਾ ਦਾ ਵਚਨ ਆ। ਇਹ ਜੋ ਬੋਲਦਾ ਹੋ ਜਾਂਦਾ, ਇਹ ਜੋ ਬੋਲਦਾ ਹੋ ਜਾਂਦਾ। ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਅੱਜ ਪ੍ਰਭੂ ਦੇ ਵਿੱਚ, ਤੁਹਾਡੇ ਉੱਤੇ ਪਵਿੱਤਰ ਆਤਮਾ ਦਾ ਮਸਾ ਆ, ਤੁਹਾਡੇ ਕੋਲ ਖੁਦਾ ਦਾ ਕਲਾਮ ਆ। ਖੁਦਾ ਉਹੀ ਕਰੇਗਾ ਜੇ ਤੁਸੀਂ ਸਹੀ ਚੱਲੋਗੇ। ਤਾਂ ਸਵਾਲ ਇਹ ਪੈਦਾ ਹੁੰਦਾ, ਜੇ ਸਹੀ ਚੱਲੋਗੇ ਖੁਦਾ ਉਹੀ ਕਰੇਗਾ ਜੋ ਤੁਸੀਂ ਚਾਹੋਗੇ। ਇਸ ਕਰਕੇ ਨਹੀਂ ਹੋ ਰਿਹਾ, ਸਿਰਫ ਦੁਆ ਹੋ ਰਹੀ, ਹੋਰ ਕੁਛ ਨਹੀਂ ਹੋ ਰਿਹਾ। ਇਹ ਨੋਟ ਕਰੋ, ਦੇਖੀ ਕੀ ਲਿਖਿਆ। ਹਾਂ ਪੜ੍ਹੀਏ। ਉਹ ਸਾਨੂੰ ਦੋ ਬਲਦ ਦੇਣ ਅਤੇ ਇਹਨੇ ਉਹਨਾਂ ਲੋਕਾਂ ਨੂੰ ਕਿਹਾ, ਦੋ ਖਿਆਲਾਂ 'ਚ ਚੱਲਣ ਵਾਲਿਆਂ ਨੂੰ, ਫਿਰ ਇੱਕ ਫੈਸਲਾ ਕਰ ਲਓ। ਦੋ ਬਲਦ ਲਿੱਤੇ ਅਤੇ ਉਹ ਆਪਣੇ ਲਈ ਇੱਕ ਬਲਦ ਚੁਣ ਲਿਆ, ਇੱਕ ਆਪਣੇ ਲਈ ਅਤੇ ਉਹਨਾਂ ਲਈ ਟੋਟੇ ਟੋਟੇ ਕਰਕੇ ਬਾਲਣ, ਉਹਨਾਂ ਨੂੰ ਟੋਟੇ ਟੋਟੇ ਕਰਕੇ ਉਹਨਾਂ ਤੇ ਰੱਖ ਦਿੱਤਾ ਗਿਆ, ਬਾਲਣ ਦੇ ਉੱਤੇ ਰੱਖਣ, ਬਾਲਣ ਤੇ ਰੱਖਣ, ਪਰ ਅੱਗ ਨਾ ਲਾਉਣ, ਅੱਗ ਨਹੀਂ ਲਾਉਣੀ, ਅਤੇ ਮੈਂ ਦੂਜਾ ਬਲਦ ਤਿਆਰ ਕਰਾਂਗਾ ਔਰ ਅਤੇ ਉਹਨੂੰ ਬਾਲਣ ਉੱਤੇ ਰੱਖਾਂਗਾ, ਹਾਂ ਪਰ ਅੱਗ ਨਾ ਲਾਵਾਂਗਾ। ਬਿਨਾ ਅੱਗ ਤੋਂ ਕਾਰੇ ਕਰਨਾ, ਬਿਨਾ ਅੱਗ ਤੋਂ ਅੱਗ ਆਏਗੀ ਕਿੱਥੋਂ? ਮੈਂ ਪਰਮੇਸ਼ੁਰ ਦੀ ਪਵਿੱਤਰ ਆਤਮਾ ਦੀ ਅੱਗ ਨੂੰ ਮੈਂ ਆਪਣੀਆਂ ਅੱਖਾਂ ਨਾਲ ਉਤਰਦੇ ਵੇਖਿਆ, ਅੱਗ ਆ ਰਹੀ ਉੱਤੋਂ ਔਰ ਲਾਈਟਾਂ ਆ ਰਹੀਆਂ ਅੱਗ ਦੀਆਂ, ਮੈਂ ਦੇਖਿਆ ਇੱਕ ਵਾਰੀ। ਇੱਕ ਸਾਡੀ ਹੋਰ ਭੈਣ ਜੀ ਸੀ, ਹਿਮਾਚਲ ਤੋਂ ਜਾਦੂ ਚੱਲਦਾ ਸੀ, ਹਿਮਾਚਲ ਤੋਂ, ਔਰ ਜਾਦੂ ਵੀ ਇੰਨਾ ਜ਼ਬਰਦਸਤ ਸੀ ਕਿ ਉਹਦਾ ਵੀ ਚੈਲੰਜ ਸੀ, ਕੋਈ ਤੋੜ ਨਹੀਂ ਸਕਦਾ। ਪਰ ਸਾਡਾ ਵੀ ਇਹ ਚੈਲੰਜ ਆ, ਕੋਈ ਇਹਨੂੰ ਸੁਣੇ, ਨੈੱਟ ਰਾਹੀਂ ਸੁਣਨਗੇ ਜਿਹੜੇ, ਕਿੱਡਾ ਵੀ ਜਾਦੂਗਰ ਹੋਵੇ, ਮੈਂ ਤੁਹਾਨੂੰ ਚੈਲੰਜ ਕਰਨਾ, ਉਹਦਾ ਹਰ ਜਾਦੂ ਤੋੜਤਾ ਜਾਏਗਾ ਯਸ਼ਮ ਸਿਨਾ 'ਚ। ਚੈਲੰਜ ਆ ਮੇਰਾ, ਉਹ ਕਰ ਹੀ ਨਹੀਂ ਸਕੇਗਾ ਕੁਛ ਵੀ ਉਹਦਾ ਜਾਦੂ। ਬੜੇ ਜਾਦੂਗਰਾਂ ਨੇ ਚੈਲੰਜ ਕੀਤੇ, ਮੈਂ ਕਰ ਦੂੰ, ਉਹ ਕਰ ਦੂੰ, ਕੁਛ ਨਹੀਂ ਕਰ ਸਕੇ। ਬਾਈਬਲ ਕਹਿੰਦੀ ਇਸਰਾਇਲ 'ਤੇ ਕਦੀ ਜਾਦੂ ਚੱਲ ਹੀ ਨਹੀਂ ਸਕਦਾ। ਪਰ ਹੋਵੇ ਤਾਂ ਸਹੀ ਇਸਰਾਇਲ, ਪਹਿਲਾਂ ਇਸਰਾਇਲ ਬਣਨਾ ਪਏਗਾ, ਫਿਰ ਆ ਇਕੱਲਾ ਕਲਾਮ ਸੁਣ ਕੇ ਨਾ, ਕਦੇ ਬਾਈਬਲ 'ਚ ਲਿਖਿਆ ਜਾਦੂ ਨੂੰ ਚੱਲਣਾ ਅਤੇ ਕੰਮ ਤੇਰੇ ਪਾਟੀਆਂ ਲੀਰਾਂ ਹੋਣ ਤਾਂ ਚੱਲੇਗਾ। ਕਈ ਲੋਕਾਂ ਨੂੰ ਭੁਲੇਖਾ ਇਕੱਲਾ ਕਿ ਤੇਰੇ ਕੰਮ ਚਿੱਥੜੇ ਆ ਅਤੇ ਫਿਰ ਜਾਦੂ ਤੇਰੇ 'ਤੇ ਚੱਲੇਗਾ ਵੀ, ਤੂੰ ਖੁਦਾ 'ਚ ਕਾਇਮਾ ਨਹੀਂ ਚੱਲੇਗਾ। ਮੈਂ ਤਾਂ ਜਾਦੂਗਰ ਦੀਆਂ ਤਖਤੀਆਂ ਚੁਕਾਤੀਆਂ ਫੜ ਕੇ, ਕਦੀ ਮਨ 'ਚ ਡਰ ਆਏ ਨਹੀਂ, ਆਗਿਆ ਦਿੱਤੀ ਆ, ਨਿਕਲੋ, ਖਤਮ ਕੀਤਾ। ਇੱਕ ਸਾਡਾ ਭਾਈ, ਉਹਨੇ ਜਾਦੂ ਨੂੰ ਬੰਨ ਦਿੱਤਾ, ਕਿਸੇ ਦੇ ਨੂੰ ਮਿੰਨਤਾਂ ਕੀਤੀ ਆ ਉਹਨੇ, ਕਹਿੰਦਾ ਕੋਈ ਹੈ, ਦੱਸੇ ਤਾਂ ਹੈ ਨਹੀਂ, ਉਹਨੇ ਰਿਕੁਐਸਟ ਕੀਤੀ ਕਿ ਛੱਡ ਮੈਨੂੰ, ਇਹਨੂੰ ਖੋਲ੍ਹ ਦੇ। ਇੱਕ ਸਾਡਾ ਭਾਈ ਸੀ, ਉਹਨੇ ਜਾਦੂਗਰ ਨੂੰ ਜਾਦੂ ਬੰਨ ਦਿੱਤਾ, ਉਹਨੇ ਮਿੰਨਤਾਂ ਕੀਤੀਆਂ, ਕਹਿੰਦਾ ਕੋਈ ਹੈਗਾ, ਉਹਨੇ ਉਹਨੂੰ ਕਿਹਾ, ਕਹਿੰਦਾ ਮੇਰੀ ਰੋਟੀ ਦਾ ਸਵਾਲ ਹੈ। ਤੁਹਾਡੇ ਅੰਦਰ ਇੰਨਾ ਅਖਤਿਆਰ ਆ ਵਿਸ਼ਵਾਸੀ ਲੋਕੋ, ਤੁਹਾਡੇ ਅੰਦਰ ਇੰਨੀ ਪਾਵਰ ਆ, ਤੁਹਾਡੇ ਅੰਦਰ ਤੁਸੀਂ ਕਿਸੇ ਤਾਕਤ ਨੂੰ ਬਣ ਸਕਦੇ। ਮੈਂ ਤੁਹਾਨੂੰ ਕਹਿ ਰਿਹਾ ਤੁਹਾਡੇ ਅੰਦਰ ਆ,
ਤੁਹਾਡੇ ਅੰਦਰ ਇਦਾਂ ਦਾ ਅਭਿਸ਼ੇਕ ਆ ਕਿ ਤੁਸੀਂ ਕਿਸੇ ਚੀਜ਼ ਨੂੰ ਵੀ ਹਿਲਾ ਸਕਦੇ ਹੋ। ਤੁਹਾਡੇ ਅੰਦਰ ਇਹ ਤਾਕਤ ਆ, ਹਰ ਇਮਾਨਦਾਰ ਦੇ ਅੰਦਰ ਇਹ ਤਾਕਤ ਆ। ਪੁੱਤਰ ਆਤਮਾ ਜੇ ਸਹੀ ਚੱਲੇ ਤਾਂ ਉਹਦੇ ਸਾਹਮਣੇ ਕੋਈ ਚੀਜ਼ ਤੁਹਾਡੇ ਸਾਹਮਣੇ ਖਲੋ ਨਾ ਸਕੇਗੀ। ਬਾਈਬਲ ਕਹਿੰਦੀ ਇਸ ਕਰਕੇ ਬਾਈਬਲ ਦੇ ਮੁਤਾਬਕ ਕੋਸ਼ਿਸ਼ ਕਰੋ ਕਿ ਪ੍ਰਭੂ ਮੈਨੂੰ ਚੱਲਣਾ ਆ ਅਤੇ ਮੈਂ ਤੇਰੇ ਅਖਤਿਆਰ ਨੂੰ ਜਿਹੜਾ ਸਮਾਂਤ ਬਣ ਮੈਨੂੰ ਇਸਤੇਮਾਲ ਕਰ, ਮੈਂ ਤੇਰੇ ਲਈ ਇਸਤੇਮਾਲ ਕੀਤਾ ਜਾਵਾਂ। ਫਿਰ ਦੇਖੇ ਨਜ਼ਾਰੇ, ਲੋਕ ਦਾ ਟੈਸਟਮਨੀਆਂ ਦੇਣਗੇ, ਕੌਣ ਆਇਆ ਸੀ, ਕਿਹੜੀ ਭੈਣ ਆਈ ਸਾਡੇ ਘਰ, ਕਿਹੜਾ ਭਾਈ ਆਇਆ। ਬਸ ਗੜਬੜ ਇੱਥੇ ਹੀ ਆ ਕਿ ਮੈਂ ਹਾਲੇ ਤੱਕ ਅੱਜ ਤੱਕ ਇਸ ਗੱਲ ਨੂੰ ਸਮਝਿਆ ਨਹੀਂ। 20 ਸਾਲ 25 ਸਾਲ ਹਾਲੇ ਮੇਰੀ ਜ਼ਿੰਦਗੀ ਉੱਥੇ ਹੀ ਖੜੀ। ਪੜ੍ਹੀਏ ਅੱਗੇ ਕੀ ਲਿਖਿਆ, ਤਾਂ ਤੁਸੀਂ ਆਪਣੇ ਦਿਓਤੇ ਦਾ ਨਾਮ ਲੈ ਕੇ ਪੁਕਾਰੋ। ਉਹਨੇ ਕਿਹਾ ਬਲਦ ਕੱਟੋ, ਲੱਕੜਾਂ ਤੇ ਰੱਖੋ, ਆਪਣੇ ਦੇਵਤੇ ਦਾ ਨਾਮ ਲੈ ਕੇ ਪੁਕਾਰੋ, ਅਤੇ ਮੈਂ ਯਹੋਵਾ ਦਾ ਨਾਮ ਲੈ ਕੇ ਪੁਕਾਰਾਂਗਾ, ਮੈਂ ਪਰਮੇਸ਼ਵਰ ਦਾ ਨਾਮ ਲੈ ਕੇ ਪੁਕਾਰੂੰਗਾ। ਫਿਰ ਜਿਹੜਾ ਪਰਮੇਸ਼ਵਰ ਅੱਗ ਨਾਲ ਉੱਤਰ ਦੇਵੇ, ਜਿਹੜਾ ਪਰਮੇਸ਼ਵਰ ਅੱਗ ਨਾਲ ਜਵਾਬ ਦੇਵੇ, ਉਹੀ ਪਰਮੇਸ਼ਵਰ ਹੋਏਗਾ। ਤਾਂ ਸਭਨਾ ਲੋਕਾਂ ਨੇ ਉੱਤਰ ਦੇ ਕੇ ਆਖਿਆ, ਸਭਨਾ ਲੋਕ ਉੱਤਰ ਦੇ ਕੇ ਆਖਿਆ, ਇਹ ਗੱਲ ਚੰਗੀ ਹੈ, ਇਹ ਗੱਲ ਚੰਗੀ ਹੈ, ਸਮਝੀ ਹੈ ਨਹੀਂ। ਉਹਨੇ ਨਾਲ ਇਹ ਵੀ ਕਿਹਾ ਅੱਗ ਨਹੀਂ ਲਾਣੀ, ਵਿਦਆਊਟ ਅੱਗ ਲੈ, ਬਿਨਾ ਮਾਚਸ ਤੋਂ ਕੰਮ ਆਗਾਣੀ ਚਾਹੀਦੀ ਹੈ। ਕਹਿੰਦੇ ਚੰਗੀ ਗੱਲ ਆ। ਔਰ ਫਿਰ ਤਦ ਏਲੀਆ ਨੇ ਬਿਆਲ ਦੇ ਨਬੀਆਂ ਨੂੰ ਆਖਿਆ, ਹਾਂ ਤੁਸੀਂ ਇੱਕ ਬਲਦ ਆਪਣੇ ਲਈ ਚੁਣ ਲਓ, ਔਰ ਅਤੇ ਤੁਸੀਂ ਪਹਿਲਾਂ ਉਹਨੂੰ ਤਿਆਰ ਕਰੋ, ਕਿਉਂ ਜੋ ਤੁਸੀਂ ਬਹੁਤੇ ਹੋ ਔਰ ਆਪਣੇ ਦਿਓਤੇ ਦਾ ਨਾਮ ਲੈ ਕੇ ਪੁਕਾਰੋ ਪਰ ਅੱਗ ਨਾ ਲਾਓ। ਸੋ ਉਹਨਾਂ ਨੇ ਉਸ ਬਲਦ ਨੂੰ ਜੋ ਉਹਨਾਂ ਨੂੰ ਮਿਲਿਆ ਸੀ ਲੈ ਕੇ ਤਿਆਰ ਕੀਤਾ ਅਤੇ ਸਵੇਰ ਤੋਂ ਦੁਪਹਿਰ ਤੀਕ ਬਿਆਲ ਦੇ ਨਾਮ ਉੱਤੇ ਪੁਕਾਰਦੇ ਰਹੇ, ਹੇ ਬਿਆਲ ਸਾਡੀ ਸੁਣ। ਪਰ ਕੁਝ ਆਵਾਜ਼ ਨਾ ਆਈ, ਨਾ ਕੋਈ ਉੱਤਰ ਦੇਣ ਵਾਲਾ ਸੀ ਅਤੇ ਉਹ ਉਸ ਜਗਵੇਦੀ ਦੇ ਦੁਆਲੇ ਜੋ ਬਣੀ ਹੋਈ ਸੀ ਭੁੜਕਦੇ ਫਿਰਦੇ ਰਹੇ। ਦੁਪਹਿਰ ਨੂੰ ਇਉਂ ਹੋਇਆ ਕਿ ਏਲੀਆ ਨੇ ਉਹਨਾਂ ਦਾ ਮਖੌਲ ਉਡਾ ਕੇ ਆਖਿਆ, ਉੱਚੀ ਦੇ ਕੇ ਬੁਲਾਓ, ਕਿਉਂ ਜੋ ਉਹ ਤਾਂ ਦਿਓਤਾ ਹੈ, ਕੀ ਜਾਣੀਏ ਜੋ ਉਹ ਸੋਚ ਵਿੱਚ ਹੋਵੇ ਜਾਂ ਲਾਂਭੇ ਗਿਆ ਹੋਵੇ ਜਾਂ ਉਹ ਸਫ਼ਰ ਵਿੱਚ ਹੋਵੇ ਜਾਂ ਸ਼ਾਇਦ ਸੁੱਤਾ ਪਿਆ ਹੋਵੇ ਅਤੇ ਉਹਨੂੰ ਜਗਾਉਣਾ ਪਵੇ। ਮਜ਼ਾਕ ਕਰ ਰਿਹਾ ਰੱਬ ਦਾ ਦਾਸ, ਸ਼ਾਇਦ ਰੈਸਟ ਕਰ ਰਿਹਾ ਹੋਊਗਾ, ਹਾਂਜੀ ਕਿਤੇ ਸਫ਼ਰ 'ਚ, ਗੱਡੀ 'ਚ ਕਿਤੇ ਬੈਠਾ ਹੋਣਾ, ਟ੍ਰੇਨ 'ਚ, ਉੱਚੀ ਬੋਲੋ, ਮਜ਼ਾਕ ਕਰ ਰਿਹਾ। ਪਰ ਅੱਜ ਉਲਟਾ ਸਿਸਟਮ ਆ, ਸ਼ੈਤਾਨ ਮਜ਼ਾਕ ਕਰ ਰਿਹਾ ਵਿਸ਼ਵਾਸੀ ਲੋਕਾਂ ਨੂੰ, ਤਮਾਸ਼ਾ ਬਣਾਇਆ ਵਿਸ਼ਵਾਸੀਆਂ ਦਾ, ਸਮੱਸਿਆ ਪੈਦਾ ਕਰ ਦਿੰਦਾ ਸਾਡੇ ਘਰ ਦੇ ਅੰਦਰ, ਤਾਂ ਕਿ ਲੋਕ ਦੇਖਣ ਤਮਾਸ਼ਾ। ਤਮਾਸ਼ਾ ਵਿਸ਼ਵਾਸੀ ਲੋਕਾਂ ਦੇ ਘਰਾਂ ਤੋਂ ਸ਼ੁਰੂ ਕਰਦਾ, ਇਸਤੇਮਾਲ ਕਰਨ ਦਾ ਘਰ ਵਿੱਚ ਕਿਸੇ ਅੰਦਰ ਜਾਵੜ ਦਾ, ਫਿਰ ਉਹਦੇ ਅੰਦਰ ਰੱਬ ਦਾ ਡਾਡੂ ਰਹਿੰਦਾ, ਫਿਰ ਉਹ ਆਪਣਾ ਤਮਾਸ਼ਾ ਦਿਖਾਉਂਦਾ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਚਰਚ ਜਾਂਦੇ। ਉਹ ਸਾਡਾ ਤਮਾਸ਼ਾ ਬਣਦਾ, ਬਾਈਬਲ 'ਚ ਕਈਆਂ ਦਾ ਤਮਾਸ਼ਾ ਬਣਿਆ, ਬਹੁਤਿਆਂ ਦਾ ਤਮਾਸ਼ਾ ਬਣਿਆ। ਮਸੀਹ ਵਿੱਚ ਮੇਰੇ ਭੈਣ ਭਰਾਓ, ਬਾਈਬਲ ਦੇ ਮੁਤਾਬਕ ਸ਼ੈਤਾਨ ਦਾ ਅਸੀਂ ਤਮਾਸ਼ਾ ਬਣਾਉਣਾ, ਨਾ ਕਿ ਸ਼ੈਤਾਨ ਨੂੰ ਤਮਾਸ਼ਾ ਆਪਣਾ ਬਣਾਉਣ ਦਾ, ਬਾਈਬਲ ਇਹ ਕਹਿੰਦੀ। ਪਰ ਬਹੁਤੇ ਘਰਾਂ 'ਚ ਪ੍ਰਭੂ ਨੂੰ ਮੰਨਣ ਤੋਂ ਬਾਅਦ ਉਹਨਾਂ ਦੇ ਘਰ ਦਾ ਤਮਾਸ਼ਾ ਸ਼ੈਤਾਨ ਆਵੜਦਾ ਹੈ, ਜਿਹੜਾ ਦੇਦਾ ਘਰ ਦਾ ਕਮਜ਼ੋਰ ਵਿਅਕਤੀ ਉਹਨੂੰ ਫੜ ਲੈਂਦਾ, ਉਹ ਫਿਰ ਜਿਹੜੇ ਘਰ ਦੇ ਬਾਕੀ ਹੁੰਦੇ ਉਹਨਾਂ ਨੂੰ ਹਰਾਸਮੈਂਟ ਕਰਦਾ, ਉਹਨਾਂ ਨੂੰ ਫਿਰ ਤੋੜਦਾ। ਉਹ ਕਹਿੰਦਾ ਤੂੰ ਤੇ ਨਹੀਂ ਕਾਬੂ ਆਏ, ਆ ਗਿਆ ਇੱਕ ਨੂੰ ਫੜ ਲੈਣਾ ਉਹਨੇ, ਉਹਦੇ ਵਿੱਚੋਂ ਦੀ ਫਿਰ ਉਹਨੇ ਗਾਲਾਂ ਉਲਟੀਆਂ ਪੁਲਟੇ ਕੰਮ, ਹਾਂਜੀ ਸਭ ਕੁਛ ਕਰਨਾ ਉਹਨੇ ਤਾਂ ਕਿ ਤੁਹਾਨੂੰ ਪਰੇਸ਼ਾਨ ਕਰੇ। ਇਹ ਗੱਲ ਸਮਝ ਲਈਓ, ਆਉਂਦਾ ਆ ਇਹ ਗੱਲ ਯਸੂਸੀ ਨੇ ਵੀ ਕਹੀ, ਕਹਿੰਦਾ ਦੇਖੋ ਦੁਨੀਆ ਦਾ ਸਰਦਾਰ ਆ ਰਿਹਾ, ਸਰਦਾਰ ਆ ਦੁਨੀਆ ਦਾ, ਮੇਰੇ ਅੰਦਰ ਉਹਦਾ ਕੁਛ ਵੀ, ਜਿਹਦੇ ਅੰਦਰ ਆ ਭਾਈ ਉਹਨੇ ਆਉਣਾ ਆ, ਆਉਂਦਾ ਆ। ਔਰ ਕੀ ਲਿਖਿਆ ਪੜ੍ਹੋ, ਤਦ ਉਹਨਾਂ ਨੇ ਉੱਚੀ ਦੇ ਕੇ ਪੁਕਾਰਿਆ, ਉਹ ਜਿਹੜੇ ਪੁਕਾਰਦੇ ਪਏ ਸੀ ਉਹ ਕਹਿੰਦਾ ਔਰ ਉੱਚੀ ਬੁਲਾਓ, ਅਤੇ ਆਪਣੇ ਆਪ ਨੂੰ ਆਪਣੀ ਰੀਤ ਦੇ ਅਨੁਸਾਰ ਤਲਵਾਰਾਂ ਅਤੇ ਛੁਰੀਆਂ ਨਾਲ ਅਜਿਹਾ ਵੱਢਿਆ ਕਿ ਉਹ ਲਹੂ ਲੁਹਾਨ ਹੋ ਗਏ। ਇਹ ਪਤਾ ਕਿਹੜੇ ਸਿਸਟਮ ਆ, ਜਿਹੜੇ ਲੋਕ ਮੁਸਲਿਮ ਲੋਕ ਆ ਨਾ, ਉਹ ਵੀ ਦੇਖਿਆ ਕਰੋ, ਉਹਨਾਂ ਦੀ ਇੱਕ ਆਉਂਦਾ ਹੈ ਉਹਨਾਂ ਦੀ ਇੱਕ ਪ੍ਰੋਗਰਾਮ, ਉਹ 'ਚ ਉਹ ਲੈ ਕੇ ਜ਼ੋਰ ਮਾਰ ਕੇ ਆਪਣੇ ਆਪ ਨੂੰ ਵੱਢ ਲੈਂਦੇ। ਮੈਂ ਦੇਖਿਆ ਟੀ ਵੀ 'ਚ ਦੇਖਿਆ ਆਪਣੇ ਆਪ ਨੂੰ ਇੱਦਾਂ ਮਾਰ ਮਾਰ ਕੇ ਆਪਣੇ ਸਰੀਰ ਤੋਂ ਲਹੂ ਵਹਾਉਂਦੇ, ਪਤਾ ਕਿਉਂ? ਆਪਣੇ ਦੇਵਤੇ ਨੂੰ ਖੁਸ਼ ਕਰਦੇ। ਪਰ ਮੇਰਾ ਯਸੂ ਸੀ ਤੁਹਾਡਾ ਲਹੂ ਨਹੀਂ ਬਹਿਣ ਦੇਗਾ, ਪਤਾ ਕਿਉਂ? ਉਹਨੇ ਆਪਣਾ ਲਹੂ ਵਹਾ ਕੇ ਤੁਹਾਡੇ ਔਰ ਮੇਰੇ ਲਈ ਸਾਰਾ ਕੁਛ ਕੀ ਕਰਤਾ ਹੈ, ਪੂਰਾ ਕਰਤਾ ਹੈ, ਤਾਂ ਕਿ ਸਾਨੂੰ ਲਹੂ ਨਾ ਬਹਾਉਣਾ ਪਏ। ਇਹਨਾਂ ਨੂੰ ਲਹੂ ਵਹਾਉਣ ਦੀ ਲੋੜ ਆ, ਸਾਨੂੰ ਨਹੀਂ, ਕਿਉਂਕਿ ਸਾਡੇ ਲਈ ਉਹਨੇ ਕੀਮਤ ਕੀ ਕਰ ਦਿੱਤੀ ਆ।
अदा करते और अपना सारा कीमती लहू तुहाडे और मेरे लिए बहाता है ताकि सानू गां अपने शीर तो लहू ना बहना पाए। जिहड़े परमेश्वर तो दूर अज भी वह इस सिस्टम में फसे पाए हैं असी जिहड़े निकल आए हैं ना किसी बकरे का ना किसी छतरे का सानू कुछ भी देने की लोड़ नहीं हाँ जी कोई पुजारी देने की लोड़ नहीं कुछ नहीं करन की लोड़ सानू। यसू मसीह ने आखिरी समय तक कहा बाप हुण पूरा हो गया उन्हें पूरा किया हाँ जी गीत गाना पूरा हुआ कह के चिल्लाया अपने जिस्म से लहू बहाया फिदिया देने वाले यसु को फिदिया देने वाले यसु को तकते रहे ईमान के बानी यसु मसीह को ईमान के बानी यसु मसीह को तकते रहे कामिल करने वाले यसु को कामिल करने वाले यसु को तकते रहे क्योंकि एलिया जड़ा सी वो सिर्फ अपने परमेश्वर नूं तक रहा सी उन्हूं पता सी कि मेरे शब्दों के अंदर खुदा का वचन है मैं बोलूंगा मेरा खुदा समान तो उतर देगा इदां लिखिया और की लिखिया ता एं होया जद दुपहर लंघ गई जद दुपहर निकल गई ता ओ संध्या दी भेंट चढ़ाउण दे वेले ओ शाम दी भेंट चढ़ाउण दे वेले वेले तिकर वाचदे रहे शाम तक ओ रोला पांदे रहे पर ना कोई आवाज ना कोई उत्तर देण वाला कुछ भी उत्तर देण वाला नहीं ना कोई गौ करण वाला ता एलिया ने सबना लोकां नु आख्या मेरे नेड़े आओ ते सब लोग ओदे नेड़े गए ता उसने यहोवा दी टुटी हुई जगवेदी दी मुरम्मत कीती। इधर सुनिए ए जड़ी वेदी खराब हो गई टुट गई है हुण कई गल्लां ना एदी मुरम्मत करन दी लोड़ है जिथों खुदा ने तुहानू उत्तर देना ये बेदी खराब हो गई आ ये जिहड़ी बेदी आ ये खराब हो गई आ टुट गई आ इहदे विचों दी उस सिस्टम चलना सी इहदी अज भी तुहाडे विश्वासी लोको तुहानू अपनी मुरम्मत करन दी लोड़ के बाद च लिखना क्या तुम नहीं जानते क्या तुम ही परमेश्वर का क्या हो ये मंदिर दे अंदर खराबी आ गई टुट गया ये बेदी आ इहदे विचों दी खुदा ने सुन के जवाब देना ये तो खराब हो चुकी है यदी मुरम्मत करनी शुरू करिए मुरम्मत करिए ठीक करिए फिर दुआ करके देखिए आकाश तो उत्तर आएगा और की लिखिया फिर एलिया ने यकूब के पुत्रां दे गोतां दे लेखे अनुसार हाँ जिन्हां नूं यहोवा दा वचन इउं आया सी हाँ कि तेरा नाम इसराइल होवेगा 12 पत्थर लए और इन्हां पत्थरां नाल यहोवा दे नाम उत्ते एक जगवेदी बनाई अते जगवेदी दे चुफेरे उसने अजेही वड्डी खाई पुट्टी जेदे विच 20 कु सेर बीज समा जाण अते लकड़ियां नूं चिणिया अते बल्द नूं टोटे टोटे करके लकड़ियां उत्ते रखिया अते आखिया 4 घड़े पानी दे भर के होम दी बली अर बालण उत्ते डोल दिओ। देखो गिल्ला करके खुदा दा जलाल प्रगट कर रहा ताकि किसी नूं डाउट ही ना रहे किसी नूं शक भी ना रहे ये है तेल नहीं पानी डोलिया गया लकड़ा ते कि खुदा मेरा खुदा जिदे अगे अज मैं दुआ करी बिना किसी माचिस तो बिना लैटर तो हाँ जी खुदा दा जलाल देखोगे तुसी और की कीता उन्हें ता उसने आख्या दूजी वार करो सो उन्होंने दूजी वार कीता फिर उसने आख्या तीजी वार करो हाँ। सो उन्होंने तीजी वार भी कीता
ਉਹ ਪਾਣੀ ਜਗਵੇਦੀ ਦੇ ਚੁਫੇਰੇ ਵਗਿਆ ਅਤੇ ਉਸ ਨੇ ਖਾਈ ਪਾਣੀ ਨਾਲ ਭਰ ਦਿੱਤੀ। ਇੰਨਾ ਪਾਣੀ ਗਿੱਲੀਆਂ ਕਰਦੇ ਸਨ। ਔਰ ਫਿਰ ਤਾਂ ਤਕਾਲਾਂ ਦੀ ਭੇਟ ਚੜਾਉਣ ਦੇ ਵੇਲੇ ਇਉਂ ਹੋਇਆ ਕਿ ਏਲੀਆ ਨਬੀ ਨੇ ਨੇੜੇ ਆ ਕੇ ਆਖਿਆ, ਹੇ ਯਹੋਵਾ, ਅਬਰਾਹਮ, ਇਸਹਾਕ ਤੇ ਇਜ਼ਰਾਈਲ ਦੇ ਪਰਮੇਸ਼ਰ, ਅੱਜ ਮਾਲੂਮ ਹੋ ਜਾਵੇ ਕਿ ਤੂੰ ਇਜ਼ਰਾਈਲ ਦਾ। ਦੇਖੀਏ ਕੀ ਕਹਿੰਦਾ, ਅਬਰਾਹਮ, ਇਸਹਾਕ, ਯਾਕੂਬ ਦੇ ਪਰਮੇਸ਼ਰ, ਅੱਜ ਇਹਨਾਂ ਨੂੰ ਪਤਾ ਲੱਗ ਜਾਏ ਕਿ ਤੂੰ ਇਸਰਾਇਲ ਵਿੱਚ ਪਰਮੇਸ਼ਰ, ਤੂੰ ਹੀ ਇਸਰਾਇਲੀਆਂ ਦਾ ਪਰਮੇਸ਼ਰ ਆ, ਅਤੇ ਮੈਂ ਤੇਰਾ ਦਾਸ ਹਾਂ, ਮੈਂ ਤੇਰਾ ਦਾਸ ਹਾਂ, ਅਤੇ ਮੈਂ ਇਹਨਾਂ ਸਾਰੀਆਂ ਗੱਲਾਂ ਨੂੰ ਤੇਰੇ ਵਚਨ ਨਾਲ ਕੀਤਾ ਹੈ। ਮੈਂ ਜਿਹੜੇ ਇੱਥੇ ਕਰੀ ਬੇਦੀ ਤੇ ਆਉਂਦਾ ਨਾ, ਅਤੇ ਬਿਮਾਰਾਂ ਦੀ ਦੁਆ ਕਰਨਾ ਜ਼ਰੂਰ ਕਰਨਾ, ਪ੍ਰਭੂ ਮੈਂ ਇੰਨਾ ਅੱਛਾ ਨਹੀਂ ਹਾਂ, ਲੇਕਿਨ ਇਹ ਜਿਹੜੇ ਲੋਕ ਆ ਇਹ ਤੇਰੀ ਦ੍ਰਿਸ਼ਟੀ 'ਚ ਬਹੁਮੁੱਲੇ ਆ, ਮੇਰੀਆਂ ਗਲਤੀਆਂ ਦੀ ਸਜ਼ਾ ਤੂੰ ਮੈਨੂੰ ਦੇਂਗਾ, ਪਰ ਇਹਨਾਂ ਕਰਕੇ ਚਮਤਕਾਰ ਕਰਦੀ। ਮੈਂ ਇੱਦਾਂ ਕਿੰਨੀ ਵਾਰੀ ਦੁਆ ਕੀਤੀ, ਪ੍ਰਭੂ ਇਹਨਾਂ ਕਰਕੇ ਕਰਦੀ, ਇਹ ਵਿਸ਼ਵਾਸ ਨਾ ਆਏ, ਅਤੇ ਖੁਦਾ ਕਰ ਦਿੰਦਾ ਹੈ ਤੁਹਾਡੇ ਕਰਕੇ। ਮੈਂ ਕਹਿੰਦਾ ਪਰਮੇਸ਼ੁਰ ਪ੍ਰਭੂ, ਮੇਰੇ 'ਚ ਕਿੰਨੀਆਂ ਕਮੀਆਂ ਆ, ਪਰ ਮੈਂ ਕਹਿੰਦਾ ਇਹ ਵਿਸ਼ਵਾਸ ਨਾ ਆਏ, ਇੰਨਾ ਟਾਈਮ ਵੀ ਇਹਨਾਂ ਨੇ ਪ੍ਰਭੂ ਤੇਰੇ ਅੱਗੇ ਬੈਠੇ, ਇਹਨਾਂ ਕਰਕੇ ਕਰ ਦੇ। ਇਸ ਕਰਕੇ ਖੁਦਾ ਨੂੰ ਕਰਨਾ ਪੈਂਦਾ ਤੁਹਾਡੇ ਕਰਕੇ, ਕਿਉਂਕਿ ਮੈਂ ਤੁਹਾਡੇ ਲਈ ਪਹਿਲਾਂ ਅਰਦਾਸ ਕਰਦਾ ਇੱਥੇ ਆ ਕੇ ਆਪਣੇ ਮਨ 'ਚ। ਔਰ ਫਿਰ ਮੇਰੀ ਸੁਣ, ਹੇ ਯਹੋਵਾ, ਮੇਰੀ ਸੁਣ, ਜੋ ਇਹ ਲੋਕ ਜਾਣਨ ਕਿ ਤੂੰ ਹੀ ਯਹੋਵਾ ਪਰਮੇਸ਼ਰ ਹੈ, ਤੂੰ ਹੀ ਕੇਵਲ ਪਰਮੇਸ਼ਰ ਆ, ਅਤੇ ਤੈਂ ਉਹਨਾਂ ਦਾ ਮਨ ਮੋੜ ਲਿਆ ਹੈ, ਤੂੰ ਇਹਨਾਂ ਦਾ ਮਨ ਮੋੜ ਲਿਆ। ਤਦ ਯਹੋਵਾ ਦੀ ਅੱਗ ਆਣ ਪਈ, ਹਾਂ, ਅਤੇ ਉਸ ਨੇ ਹੋਮ ਦੀ ਬਲੀ ਅਰ ਬਾਲਣ ਅਰ ਪੱਥਰਾਂ ਅਰ ਮਿੱਟੀ ਨੂੰ ਸਾੜ ਸੁੱਟਿਆ, ਅਸਮਾਨ ਤੋਂ ਅੱਗ ਆਈ ਹੈ, ਅਤੇ ਜੋ ਪਾਣੀ ਖਾਈ ਵਿੱਚ ਸੀ ਉਹਨੂੰ ਚੱਟ ਲਿਆ। ਤਦ ਲੋਕਾਂ ਨੇ ਇਹ ਵੇਖਿਆ, ਤਦ ਉਹ ਮੂੰਹਾਂ ਭਾਰ ਡਿੱਗ ਪਏ ਅਤੇ ਆਖਿਆ, ਯਹੋਵਾ ਉਹ ਪਰਮੇਸ਼ਰ ਹੈ, ਯਹੋਵਾ ਉਹ ਪਰਮੇਸ਼ਰ ਹੈ। ਆਪੇ ਕਹਾਤਾ ਮੂੰਹ, ਆਪੇ ਕਹਿਣ ਲੱਗੇ ਕਿ ਖੁਦਾ ਯਹੋਵਾ ਹੀ ਕੀ ਆ, ਪਰਮੇਸ਼ਰ ਆ। ਇੱਧਰ ਖਿਆਲ ਕਰੀਏ, ਇੱਧਰ ਮੇਰੇ ਨਾਲ, ਇਹ ਅੱਗ ਇੱਕ ਦਿਨ ਉਤਰੀ ਭੈਣ ਜੀ ਸੀਮਾ ਦੇ ਘਰ ਦੇ ਉੱਤੇ, ਲੋਕਾਂ ਨੇ ਦੇਖੀ, ਪੂਰੇ ਮੁਹੱਲੇ ਨੇ ਵੇਖੀ, ਮੁਹੱਲੇ ਨੇ ਅੱਗ ਦੇਖੀ ਹੈ। ਅਸੀਂ ਦੁਆ ਕਰਦੇ ਪਏ ਸੀ, ਇਹਨਾਂ ਦੇ ਘਰ ਅੱਗ ਉੱਤਰ ਆਈ ਪ੍ਰੇਅਰ ਦੇ ਵਿੱਚ, ਉਹ ਪ੍ਰੇਅਰ ਅੱਗ ਇੱਦਾਂ ਘੁੰਮਿਆ, ਧੂੰਆਂ ਘੁੰਮ ਕੇ ਪੂਰੇ ਕਮਰੇ ਵਿੱਚ, ਦੁਆ ਫਾਸਟਿੰਗ ਪ੍ਰੇਅਰ ਚੱਲ ਰਿਹਾ ਸੀ ਘਰ, ਅਤੇ ਜਾਦੂ ਨਾਲ ਇਹਨਾਂ ਦਾ ਘਰ ਬੰਨਿਆ ਹੋਇਆ ਸੀ, ਅਤੇ ਲਸ਼ਕਰ ਸੀ ਉਸ ਘਰ ਦੇ ਅੰਦਰ ਆਇਆ ਹੋਇਆ। ਜਿਲੇ ਮੈਂ ਇਹਨਾਂ ਦੇ ਕੋਠੇ 'ਤੇ ਗਿਆ, ਉਹ ਸਾਰਾ ਲਸ਼ਕਰ ਮੇਰੇ ਇਰਦ ਗਿਰਦ ਆ ਗਿਆ, ਸ਼ਾਮ ਨੂੰ ਸਾਰਾ ਲਸ਼ਕਰ, ਮਤਲਬ ਕਿਆ ਸਾ ਸੈਂਕੜਿਆਂ ਦੇ ਵਿੱਚ। ਔਰ ਮੈਨੂੰ ਉਹਨਾਂ ਨੇ ਖੂਬ ਭੈ ਦੀ ਆਤਮਾ ਨੇ ਡਰਾ ਕੇ ਥੱਲੇ ਤਾਰਨ ਦੀ ਕੋਸ਼ਿਸ਼ ਕੀਤੀ, ਪਰ ਮੈਂ ਅਨੇ ਭਾਸ਼ਾ ਬੋਲਦਾ ਰਿਹਾ। ਅੱਗ ਉਤਰੀ, ਉੱਥੇ ਮੇਰੀ ਵਾਈਫ ਵੀ ਸੀ, ਅੱਗ ਉਤਰੀ, ਅੱਗ ਘੁੰਮੀ ਪੂਰੇ ਕਮਰੇ ਅੰਦਰ, ਇੱਦਾਂ ਗਈ, ਇਹਨਾਂ ਦੇ ਲਾਲ ਦੇ ਪਲਾਟ ਦੇ ਅੰਦਰ ਇੱਕ ਵਿਸਫੋਟ ਹੋਇਆ, ਉੱਥੇ ਕੱਢ ਕੇ ਸਾਰਾ ਕੁਛ ਅੱਗ ਪੁੱਤਰ ਆਤਮਾ ਦੀ, ਉਸ ਉਹਦੇ ਉੱਤੇ ਜਿਹੜਾ ਪਲਾਟ ਸੀ ਇਹਨਾਂ ਦੇ ਖਾਲੀ, ਉੱਥੇ ਜਾ ਕੇ ਵਿਸਫੋਟ ਹੋਇਆ, ਸਭ ਕੁਛ ਰਾਖ ਕਰਤਾ। ਬਸ ਬਦਕਿਸਮਤੀ ਇਹ ਸੀ ਕਿ ਉਹਲੇ ਸਾਡੇ ਕੋਲ ਵੀਡੀਓ ਕੈਮਰਾ ਹੁੰਦਾ, ਤੁਹਾਨੂੰ ਦਿਖਾਉਂਦੇ, ਅੱਗੋਂ ਦੇਖੋ ਯਹੋਵਾ ਦੀ ਅੱਗ ਬਲਦੀ ਪਈ ਆ, ਬਿਨਾਂ ਮਾਚਸ ਤੋਂ, ਬਿਨਾਂ ਅੱਗ ਲਾਏ ਅੱਗ ਉਤਰੀ, ਅੱਗ ਉਤਰੀ, ਮੁਹੱਲੇ ਵਾਲੇ ਦੌੜ ਕੇ ਆਏ ਇਹਨਾਂ ਦੇ ਘਰ, ਆ ਕੇ ਪਤਾ ਕੀ ਕਹਿੰਦੇ, ਕਹਿੰਦੇ ਤੁਸੀਂ ਤਾਂ ਬਾਬੇ, ਇੱਥੇ ਸਾਡੇ ਇਹਦੇ ਘਰ 'ਚ ਅਸੀਂ ਉਹਨੇ ਗੱਲ ਕਹੀ, ਤੁਹਾਡਾ ਬਾਲ ਵੀ ਨਹੀਂ ਵਿੰਗਾ ਹੋਊਗਾ। ਪਤਾ ਕਿਉਂ? ਕਿਉਂਕਿ ਯਹੋਵਾ ਕਿਸੇ ਦਾ ਕਦੀ ਕੋਈ ਨੁਕਸਾਨ, ਜਦ ਵੀ ਨੁਕਸਾਨ ਕਰਦਾ ਸ਼ੈਤਾਨ ਕਰਦਾ ਹੈ। ਉਸ ਅੱਗ ਨੂੰ ਰੂਬਰੂ ਲੋਕਾਂ ਨੇ ਵੇਖਿਆ, ਅੱਗ ਦੇ ਭਾਂਬੜ ਨੂੰ। ਅਸੀਂ ਉਸ ਖੁਦਾ ਦੀ ਇਬਾਦਤ ਕਰਦੇ ਹਾਂ ਜਿਹੜਾ ਅੱਗ ਨਾ ਕੀ ਦਿੰਦਾ ਹੈ, ਬੋਲੋ ਕਾਹਦੇ ਨਾਲ ਜਵਾਬ ਦਿੰਦਾ, ਬੋਲੋ ਕਾਹਦੇ ਨਾਲ, ਸ਼ੈਤਾਨ ਨੂੰ ਸੁਣਾਓ ਕਾਹਦੇ ਨਾਲ, ਅੱਗ ਨਾਲ ਜਵਾਬ ਦਿੰਦਾ। ਇਹ ਸੱਚਾਈ ਆ ਇਹਨਾਂ ਦੇ ਘਰ ਦੀ। ਜਾਦੂ ਟੋਣਾ ਫਿਨਿਸ਼ ਹੋ ਗਿਆ, ਇਹਦੇ ਉੱਡ ਗਿਆ, ਅੱਗ ਉਤਰੀ, ਅੱਗ ਨੇ ਸਾਰਾ ਕੁਛ ਤਬਾਹ ਕਰ ਦਿੱਤਾ ਫੜ ਕੇ, ਔਰ ਭਾਂਬੜ ਮੱਚਿਆ ਬਹੁਤ ਜ਼ਬਰਦਸਤ। ਅੱਜ ਇੱਕ ਉਸਲੇ ਸਾਡੇ ਕੋਲ ਕੈਮਰਾ ਹੁੰਦਾ ਨਾ, ਤੁਹਾਨੂੰ ਰਿਕਾਰਡਿੰਗ ਦਿਖਾਉਂਦੇ, ਹੈਂਜੀ, ਏਲੀਆ ਦੇ ਸਮੇਂ ਦਾ ਖੁਦਾ ਨਹੀਂ, ਅੱਜ ਵੀ ਸਾਡਾ ਖੁਦਾ ਆਪਣੀ ਅੱਗ ਨੂੰ ਕੀ ਕਰਦਾ ਆ, ਭੇਜਦਾ ਹੈ। ਅਸੀਂ ਉਸ ਖੁਦਾ ਦੀ ਇਬਾਦਤ ਕਰਦੇ, ਅੱਜ ਵੀ ਉਹਦੀ ਅੱਗ ਮੌਜੂਦ ਹੁੰਦੀ ਹੈ। ਪਰ ਕਿਹਨਾਂ ਲੋਕਾਂ 'ਚ, ਜਿਨ੍ਹਾਂ ਦੀ ਜ਼ਬਾਨ ਸਾਫ ਆ, ਚੁਗਲੀਆਂ ਨਹੀਂ ਕਰਨ ਵਾਲੀ, ਨਿੰਦਿਆ ਨਹੀਂ ਕਰਨ ਵਾਲੀ, ਗਾਲਾਂ ਨਹੀਂ ਕੱਢਦੀ, ਝੂਠ ਨਹੀਂ ਬੋਲਦੀ, ਆਪਣੇ ਬਚਾਵ ਲਈ ਕਿਤੇ ਪਤਾ ਨਾ ਲੱਗ ਜਾਵੇ ਮੇਰੇ ਘਰਦਿਆਂ ਨੂੰ ਕਿਸੇ ਗੱਲ ਦਾ, ਅਸੀਂ ਕਈ ਤਰ੍ਹਾਂ ਝੂਠ ਬੋਲਣੇ, ਇਸ ਕਰਕੇ ਜ਼ਬਾਨ ਖਤਮ ਹੋ ਜਾਂਦੀ ਹੈ, ਅੱਗ ਨਹੀਂ ਆਉਂਦੀ, ਫਿਰ ਨਹੀਂ ਅੱਗ ਆਉਂਦੀ। ਲੇਕਿਨ ਇੱਥੇ ਅੱਗ ਆਈ,
लिखा सब कुछ बेदी नू की करता उन्हें खत्म करता जी बनाई सी ना बॉल वाली वो फिनिश की और उन्हें देखा सारे दे सारे एलिया के सामने की हो गए झुक गए। मसीह मेरे भैन भराओ असी कि इबादत करते हैं प्रैक्टिकल वाले परमेश्वर की गलां नहीं साड़ा खुदा गलों का नहीं काम का खुदा है। इस करके मैं तुहानू मसीह बेनती करदा कि अपनियां जिंदगियां नू बाइबल के मुताबक चलाओ तो उहदा जलाल अपने घर च उतारो जिले जिले इदा चलांगे अपने आप परमेश्वर तुहाडे घरां नू तब्दील करेगा तुहाडे घरां नू आशीष करेगा क्योंकि असीं उहदे बच्चे हाँ। कोई माँ बाप अपने बुरे तो बुरे बच्चे का भी नुकसान नहीं देखना चाहता ना भी फिर भी कोशिश होंदी आ किसी ना किसी तरीके मेरा बच्चा सही हो जाए। मैं बहुत लोगों ने देखा वो फिर भी चाहते किसी ना ये लाइन पर आ जाए लाइन पर। मसीह मैं तुहानू बेनती करदा कि तुहाडा बाप भी यही चाहता है कि मैं तुहाडे नाल गल करां मूँह दर मूँह होकर गल करा जिवें मूसा नाल खुदा गल करदा सी अज भी खुदा तुहाडे और मेरे नाल इदां गल करना चाहता सिर्फ साडियां कमियां करके। बाइबल कहती तुहाडे और मेरे च की पै गई आ जुदाई पै गई पता क्यों साढ़े पापा कर ये गल कहीए प्रभु ये गल कह के जाइए अज मैं अपने पापा तो खुदा मैं पता लग गया कि इस करके मैं दुआ तो करदा तू गल नहीं करदा मेरे च खामिया हैं अज वो खामिया ली आइए पैरों पर खलो के अज माफ़ी मंगांगे। बाइबल कहती है मरकज़ इंजील 11 अध्याय उसकी 23 आयत पढ़ खड़े हो जाइए पैरों पर पढ़ भी मरकज़ 11:23। मैं तुम दसना चाहना जिस गल नू कि तुसी कित्थे खड़े आ तुसी मतलब कि अपनी जबान तो ही तुहाडे को शैतान पाप करा करा के तुहानू पुष्ट करी जा रहा है जिहदे नाल तुहाडियां प्रार्थना प्रभावशाली नहीं है। पढ़ भी 11:23 चौबी पढ़ दो 24 है इसलिए मैं तुहानू आखदा हाँ इसलिए मैं तुहानू यीशु मसीह ने क्या आखदा हाँ कि जो कुछ तुसी प्रार्थना करके मंगो जो कुछ तुसी प्रार्थना करके मंगोगे प्रतीत करो जो सानू मिल गया विश्वास करो तानू मिल गया ता तुहानू मिलेगा तानू मिल जाएगा जद कदे तुसी खलो के प्रार्थना करते हो जा खड़े होके कदी प्रार्थना करो जे तुहाडा किसी नाल विरोध हो तुहाडे मन च किसी दे लई कोई शब्दा नाल पाप कीता ता ओनू माफ करो ओनू इत्थे ही क्षमा कर दो ता जो तुहाडा पिता भी जेड़ा स्वर्ग विच है तुहाडियां अपराधां नू माफ करे तुहाडे अपराधां नू क्षमा करे। मेरे भैण भरा जे खड़े होए ना अपने मन च विचार करो मेरे मन च किहदे लई कुड़तण आ किहदे लई बदी आ किसी सोच अच्छी नहीं गंभीर पाप अपने चैक करके देखिए कितने कमी आ दुआ का उत्तर क्यों नहीं आया कली दुआई हो रही इन्ने साल तो उत्तर क्यों नहीं जवाब कितने आ परमेश्वर तेरी बेटी आज तेरे को उत्तर लेना ही है आई खुदा तेरा बेटा आज तेरे को उत्तर चाहता है। मैं फैसला कर दिया करदा प्रभु मैं कोशिश करूँगा अपन रिश्ता तेरे नाल ठीक करन प्राचित करिए क्षमा करिए अपने दुश्मनों तेरे मन च किसी के प्रति कोई गलत क्षमा कर दी मंग लिए चंगे रह जाओगे। क्या पवित्र आत्मा तुहानू पाप के प्रति कायल नहीं कर रहा थैंक यू होली स्पिरिट दिल में धीमी आवाज आई अपने गुनाहों को जान मैंने आवाज उसकी जिसका किया अपमान दिल में धीमी आवाज आई अपने गुनाहों को मान जान मैंने आवाज उसकी जिसका किया अपमान प्रार्थना में जो कुछ मांगा पूरा करो
अरमान प्रार्थना में जो कुछ मांगा पूरा करो अरमान सारी खताएं मान के अपनी तेरा करूं अब ध्यान जो कुछ मांगा पूरा करो अरमान सारी खताएं मां के अपनी तेरा करूं अब ध्यान प्रार्थना में जो कुछ मांगा ईमान लाए तुझ पे मसीहा आए तुम्हारे पास करब पाप हमारे कर दो लहू से ईमान लाए तुझे मसीहा आए तुम्हारे पास करब पाप हमारे कर दो लहू से सा प्रार्थना में जो कुछ मांगा पूरा करो अरमान प्रार्थना में जो कुछ मांगा पूरा करो अरमान सारी खताएं के अपनी तेरा करूं अब ध्यान प्रार्थना में जो कुछ मांगा पूरा पूरा करो अरमान पूरा करो अरमान पूरा करो अरमान।